ਅਸੀਂ ਉਸ ਮੁਲਕ ਦੇ ਹਾਂ ਰਹਿਣ ਵਾਲੇ ਜਿੱਥੇ ਜ਼ੋਰ ਦਿਨ ਰਾਤ ਹੈ ਜਾਲਿਆਂ ਦਾ। ਅਸੀਂ ਉਸ ਮੁਲਕ ਦੇ ਹਾਂ ਰਹਿਣ ਵਾਲੇ ਜਿੱਥੇ ਜ਼ੋਰ ਦਿਨ ਰਾਤ ਹੈ ਜਾਲਿਆਂ ਦਾ। ਹੱਕਦਾਰ ਨੂੰ ਹੱਕ ਨਾ ਮਿਲਣ ਤੱਕੇ ਅਤੇ ਕੰਮ ਕਾਰ ਹੁੰਦਾ ਸਿਰਫ ਸਾਕਾਂ ਅਤੇ ਸਾਲਿਆਂ ਦਾ। ਖਤਰਾ ਲੁੱਟਦਾ ਦੇਸ਼ ਵਿੱਚ ਹਰ ਵੇਲੇ, ਸਨਅਤਕਾਰ ਹੈ ਸਭ ਤੋਂ ਵੱਡਾ ਇੱਥੇ ਤਾਲਿਆਂ ਦਾ। ਇੱਥੇ ਖੇਤ ਨੂੰ ਵਾੜ ਹੀ ਖਾਣ ਲੱਗੀ ਅਤੇ ਮੂੰਹ ਕਾਲਾ ਹੋਵੇ ਇਹਦੇ ਰਖਵਾਲਿਆਂ ਦਾ, ਮੂੰਹ ਕਾਲਾ ਹੋਵੇ ਇਹਦੇ ਰਖਵਾਲਿਆਂ ਦਾ। ਉਸਤਾਦ ਦਾਵਲ ਸਾਹਿਬ ਨੇ ਇਹ ਲਾਈਨਾਂ ਪਤਾ ਨਹੀਂ ਕਦੋਂ ਲਿਖੀਆਂ ਹੋਣੀਆਂ ਔਰ ਕਿਹਦੇ ਵਾਸਤੇ ਲਿਖੀਆਂ, ਕਿਹੜੇ ਮੁਲਕ ਵਾਸਤੇ ਲਿਖੀਆਂ, ਪਰ ਇਹ ਲਾਈਨਾਂ ਸਾਡੇ ਮੁਲਕ ਵਾਸਤੇ ਬਿਲਕੁਲ ਢੁੱਕਦੀਆਂ ਨੇ ਕਿ ਵਾੜ ਖੇਤ ਨੂੰ ਖਾਂਦੀ ਹੈ, ਲੁੱਟ ਦਾ ਖਤਰਾ ਹਰ ਵੇਲੇ ਹੈ, ਤਾਲਿਆਂ ਦਾ ਵਪਾਰ ਜਿਹੜਾ ਸਭ ਤੋਂ ਵੱਧ ਭਾਰਤ ਵਿੱਚ, ਤਾਲੇ ਵਿਕਦੇ ਨੇ, ਤਾਲੇ ਲਾਉਣੇ ਪੈਂਦੇ ਨੇ ਹਰ ਥਾਂ ਥਾਂ 'ਤੇ, ਅਤੇ ਨਾਲ ਦੀ ਨਾਲ ਗੱਲ ਕਰੀਏ ਤਾਂ ਉੱਥੇ ਸਭ ਤੋਂ ਵੱਡੀ ਗੱਲ ਭਾਰਤ ਦੀ ਹੈਗੀ ਆ, ਹੱਕਦਾਰ ਨੂੰ ਹੱਕ ਨਾ ਮਿਲਣ ਤੱਕੇ ਅਤੇ ਕੰਮ ਹੁੰਦੇ ਸਿਰਫ ਸਾਕਾਂ ਅਤੇ ਸਾਲਿਆਂ ਦੇ। ਇਹਦੇ 'ਚ ਵੀ ਕੋਈ ਸ਼ੱਕ ਨਹੀਂ, ਜਿਹਦਾ ਕਿ ਹੱਥ ਦੇ ਵਿੱਚ ਕੁਛ ਹੈਗਾ ਉਹਦੇ ਹੀ ਉੱਥੇ ਕੰਮ ਹੁੰਦੇ ਨੇ। ਸੋ ਉਸਤਾਦ ਦਾਮਲ ਸਾਹਿਬ ਦੀਆਂ ਇਹਨਾਂ ਲਾਈਨਾਂ ਦੇ ਨਾਲ ਮੈਂ ਹਾਜ਼ਰ ਹਾਂ ਜੀ, ਜਗਤਾਰ ਸਿੰਘ ਜੱਗੀ। ਸਭ ਤੋਂ ਪਹਿਲਾਂ ਜਸ ਪੰਜਾਬੀ ਦੇਖਣ ਵਾਲੇ ਅਤੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਪਿਆਰੇ ਪਿਆਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਅਦਾਬ, ਸਲਾਮ, ਹੈਲੋ, ਹਾਏ ਅਤੇ ਨਾਲ ਦੀ ਨਾਲ ਬਹੁਤ ਬਹੁਤ ਨਿੱਘਾ ਸਵਾਗਤ ਜੀ ਅੱਜ ਦੇ ਇਸ ਲਾਈਵ ਸ਼ੋਅ ਦੇ ਵਿੱਚ। ਲਾਈਵ ਸ਼ੋਅ ਤੁਹਾਡੇ ਲੈ ਕੇ ਤੁਹਾਡੇ ਰੂਬਰੂ ਹੋਈਦਾ ਜੀ ਲਗਭਗ 8-9 ਸਾਲ ਹੋ ਗਏ। ਉਸ ਤੋਂ ਪਹਿਲਾਂ ਵੀ ਚਲੋ ਕੈਸਟਾਂ ਕੁਸਟਾਂ ਹੁੰਦੀਆਂ ਜਾਂ ਕੋਈ ਪ੍ਰੋਗਰਾਮ ਵਗੈਰਾ ਆਉਂਦੇ ਸੀਗੇ, ਪਰ ਆਹ ਲਗਾਤਾਰ ਜਿਹੜਾ ਪ੍ਰੋਗਰਾਮ ਕਰ ਰਿਹਾ ਤੁਹਾਡੇ ਰੂਬਰੂ, ਤੁਸੀਂ ਉਹਨੂੰ ਪਿਆਰ ਦਿੰਦੇ ਹੋ, ਆਸ਼ੀਰਵਾਦ ਦਿੰਦੇ ਹੋ, ਸਭ ਦਾ ਬੜਾ ਧੰਨਵਾਦ ਕਰਦੇ ਹਾਂ। ਖਾਸ ਤੌਰ 'ਤੇ ਜਸ ਪੰਜਾਬੀ ਨਾਲ ਜਿੰਨੇ ਵੀ ਲੋਕ ਸਾਡੇ ਪੁਰਾਣੇ ਜੁੜੇ ਨੇ ਜਾਂ ਨਵੇਂ ਜੁੜਦੇ ਨੇ, ਸਭ ਦਾ ਬਹੁਤ ਧੰਨਵਾਦ ਕਰਦੇ ਹਾਂ। ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਵੀ ਜ਼ਰੂਰ ਬਹੁਤ ਬਹੁਤ ਮੁਬਾਰਕਬਾਦ ਪੂਰੀ ਸਮੂਹ ਸਿੱਖ ਸੰਗਤ ਨੂੰ, ਪੂਰੀ ਦੁਨੀਆ ਦੇ ਵਿੱਚ ਪੰਜਾਬੀ ਜਿੰਨੇ ਬੈਠੇ ਨੇ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਭਲੇ ਅਮਰਦਾਸ ਗੁਣ ਤੇਰੇ। ਸੋ ਸਭ ਦੀ ਚੜ੍ਹਦੀ ਕਲਾ ਦੀ ਦੁਆਵਾਂ ਦੇ ਨਾਲ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਜੀ। ਨਾਲ ਦੀ ਨਾਲ ਅਗਰ ਗੱਲ ਕਰੀਏ ਭਾਰਤ ਦੀ, ਤਾਂ ਕਹਿੰਦੇ ਵੀ ਕਰੋਨਾ ਜਿਹੜਾ ਕਾਫੀ ਨੀਵਾਂ ਹੋ ਗਿਆ, 2.25 ਲੱਖ ਕੇਸ 'ਤੇ ਆ ਗਏ ਨੇ, ਪਰ ਮੌਤਾਂ ਦੀ ਗਿਣਤੀ ਜਿਹੜੀ ਉਸੇ ਤਰ੍ਹਾਂ ਹੈਗੀ ਹੈ, ਬਰਕਰਾਰ ਹੈ। ਹਾਲੇ ਵੀ ਸਥਿਤੀ ਉਹੀ ਬਣੀ ਹੋਈ ਹੈ ਜੀ, ਵੀ ਜਿਵੇਂ ਮੈਂ ਰੋਜ਼ ਹੀ ਗੱਲ ਕਰਦਾ ਵੀ ਕੋਈ ਵੀ ਫੋਨ ਖੜਕਦਾ ਇੰਡੀਆ ਤੋਂ ਅਤੇ ਕੋਈ ਵੀ ਫੇਸਬੁੱਕ 'ਤੇ ਇਕੱਲੇ ਦੀ ਕਿਸੇ ਬੰਦੇ ਦੀ ਆਪਦੀ ਨਾ ਹੋ ਕੇ ਕਿਸੇ ਹੋਰ ਦੀ ਫੋਟੋ ਇਕੱਲੇ ਦੀ ਜੇ ਪਾਈ ਆ ਤਾਂ ਪਹਿਲਾਂ ਤਾਂ ਇੱਕਦਮ ਦਿਲ ਡਰਦਾ ਵੀ ਹੈ, ਪਰ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਭਾਈ ਉਹਦੇ ਜਨਮ ਦਿਨ ਦੀ ਫੋਟੋ ਪਾਈ ਆ। ਇਹ ਮਾਹੌਲ ਜਿਹੜਾ ਹੈਗਾ ਬਹੁਤ ਹੀ ਹੋਰ ਤਰ੍ਹਾਂ ਦਾ ਮਾਹੌਲ ਭਾਰਤ ਦੇ ਵਿੱਚ ਹੋਇਆ। ਸੋ ਬਾਕੀ ਜੋ ਕਿਸਾਨਾਂ ਦੀ ਗੱਲ ਹੈਗੀ ਆ, ਅੱਜ 26 ਮਈ ਉੱਥੇ ਹੋ ਗਈ ਆ, ਤਾਂ 26 ਮਈ ਨੂੰ ਅੱਜ ਦਾ ਦਿਨ ਜਿਹੜਾ ਕਾਲਾ ਦਿਵਸ ਦਿਨ ਮਨਾਉਣ ਦੀ ਕੋਸ਼ਿਸ਼ ਕੀਤੀ ਆ। ਨਵਜੋਤ ਸਿੱਧੂ ਸਾਹਿਬ ਨੇ ਪਹਿਲਾਂ ਹੀ ਵੱਡਾ ਸਾਰਾ ਕਾਲਾ ਝੰਡਾ ਲਾ ਤਾ ਆਪਦੇ ਘਰ ਉੱਤੇ ਅਤੇ ਪੂਰੇ ਭਾਰਤ ਦੇ ਵਿੱਚ ਕਾਲੇ ਝੰਡੇ ਲਾ ਕੇ ਵਿਰੋਧ ਜਿਹੜਾ ਕੀਤਾ ਜਾਊਗਾ। ਇਸ ਵਿਰੋਧ ਦਾ ਅਸਰ ਕੀ ਹੁੰਦਾ ਕਾਲੇ ਦਿਲ ਵਾਲਿਆਂ 'ਤੇ, ਆਹ ਤਾਂ ਹੁਣ ਉਸਤਾਦ ਦਾ ਮੰਨਤ ਕਾਲਾ ਮੂੰਹ ਵੀ ਕਰਤਾ ਇਹਨਾਂ ਦਾ, ਰਖਵਾਲਿਆਂ ਦਾ, ਜਿਹੜੇ ਸਾਡੇ ਮੁਲਕ ਦੇ ਰਖਵਾਲੇ ਨੇ, ਅਤੇ ਸਾਰਿਆਂ ਦੇ ਉਹਨਾਂ 'ਤੇ ਕੀ ਅਸਰ ਹੁੰਦਾ ਜੀ ਕਾਲੇ ਝੰਡਿਆਂ ਦਾ, ਕਾਲੇ ਦਿਲ ਵਾਲਿਆਂ 'ਤੇ, ਉਹਦਾ ਆਉਣ ਵਾਲਾ ਸਮਾਂ ਦੱਸੂਗਾ। ਪਰ ਫਿਰ ਵੀ ਇੱਕ ਵਾਰੀ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਸਾਨ ਅੰਦੋਲਨ ਪੂਰੇ ਹਮਲੇ ਦੇ ਨਾਲ ਉੱਠਿਆ ਹੈਗਾ, ਚੱਲ ਰਿਹਾ ਹੈਗਾ ਪਹਿਲਾਂ ਤੋਂ ਹੀ, ਅਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਨਤੀਜਾ ਨਿਕਲਿਆ ਨਜ਼ਰ ਆ ਸਕਦਾ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਉਹਨਾਂ ਖਬਰਾਂ ਦੇ ਵੱਲ ਜਿਹਨਾਂ ਦਾ ਯਕੀਨ ਕਰਨਾ ਨਹੀਂ, ਵੈਸੇ ਤਾਂ ਭਾਰਤ ਦੀ ਕੋਈ ਵੀ ਖਬਰ ਹੋਵੇ ਯਕੀਨ ਕਰਨਾ ਔਖਾ ਹੁੰਦਾ। ਬਾਹਰਲੇ ਮੁਲਕਾਂ ਦੀ ਖਬਰ ਹੁੰਦੀ, ਫਲਾਨੀ ਜਗ੍ਹਾ ਤੋਂ ਇੰਨੇ ਹੀਰੇ ਮਿਲੇ, ਇੰਨੇ ਸੋਨਾ ਮਿਲਿਆ, ਅਤੇ ਭਾਰਤ ਦੀ ਖਬਰ ਵੱਧ ਤੋਂ ਵੱਧ ਇਹ ਹੁੰਦੀ ਆ ਫਲਾਨੇ ਘਰ 'ਚੋਂ 8 ਫੁੱਟ ਦਾ ਸੱਪ ਮਿਲਿਆ, ਇਹੋ ਜਿਹੀਆਂ ਖਬਰਾਂ ਹੁੰਦੀਆਂ। ਹੀਰਾ ਹੂਰਾ ਉੱਥੇ ਘੱਟ ਹੀ ਮਿਲਦੇ ਆ, ਅਤੇ ਉੱਥੇ ਵੈਸੇ ਸਾਰੀਆਂ ਹੀ ਐਸੀਆਂ ਖਬਰਾਂ ਹੁੰਦੀਆਂ ਕਿਉਂਕਿ ਫੋਟੋ ਤੁਹਾਨੂੰ ਦਿਖਾਉਣੇ ਕੁਛ ਵੀ ਹੁੰਦਾ ਅਤੇ ਜਿਹੜੀਆਂ ਹੈਰਾਨ ਕਰਨ ਵਾਲੀਆਂ ਹੁੰਦੀਆਂ, ਪਰ ਫਿਰ ਵੀ ਦੁਨੀਆ ਭਰ ਦੀਆਂ ਕੁਛ ਖਬਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਅਤੇ ਉਹ ਵਧੀਆ ਪਸੰਦ ਕਰਦੇ ਹੋ, ਵੱਖਰੀ ਤਰ੍ਹਾਂ ਦੀਆਂ ਹੁੰਦੀਆਂ। ਪਹਿਲੀ ਜਿਹੜੀ ਖਬਰ ਹੈ ਜੀ, ਅਸੀਂ ਅਕਸਰ ਕਹੀਦਾ ਸਾਡੇ ਸਰੀਰ ਦੇ ਵਿੱਚ ਕੋਈ ਮਾੜੀ ਮੋਟੀ ਊਣਤਾ ਹੀ ਹੈ ਨਾ ਜੀ, ਔਰ ਮਤਲਬ ਕੋਈ ਜਿਹੜਾ ਕਈ ਸੋਹਣੇ ਨਹੀਂ ਹੈ ਜਾਂ ਕਿਸੇ ਦੀ ਹੱਥ ਬਾਂਹ ਦੀ ਕੋਈ ਪ੍ਰੋਬਲਮ ਹੈ ਜਾਂ ਕੋਈ ਲੰਗੜਾ ਕੇ ਚੱਲਦਾ ਹੈ, ਅੱਖ 'ਚ ਪ੍ਰੋਬਲਮ ਹੈ। ਅਸੀਂ ਅਕਸਰ ਦੇਖਿਆ, ਖਾਸ ਤੌਰ 'ਤੇ ਭਾਰਤ ਦੀ ਮੈਂ ਗੱਲ ਕਰਾਂ, ਜਦੋਂ ਸਕੂਲੇ ਵੀ ਪੜ੍ਹਦੇ ਸੀ, ਖੈਰ ਤੰਗ ਵੀ ਲੋਕ ਬਹੁਤ ਕਰਦੇ ਆ, ਅਤੇ ਉਹ ਐਸਾ ਮਜ਼ਾਕ ਦਾ ਪਾਤਰ ਬਣਾਉਂਦੇ ਨੇ ਉਸ ਬੰਦੇ ਨੂੰ। ਸਰੀਰਕ ਕਮਜ਼ੋਰੀ ਜਿਹੜੀ ਕੁਦਰਤ ਵੱਲੋਂ ਸਾਨੂੰ ਮਿਲਦੀ ਆ, ਆਪਣੇ ਆਪ ਨਹੀਂ ਹੁੰਦੀ, ਕੁਦਰਤੀ ਤੌਰ 'ਤੇ ਸਾਡੇ ਕਰਮਾਂ ਦੇ ਵਿੱਚ ਕਹਿੰਦੇ ਲਿਖਿਆ ਹੁੰਦਾ, ਉਹੀ ਮਿਲਦਾ ਅਤੇ ਉਹਨੂੰ ਸਾਡੇ ਬਾਹਲੇ ਲੋਕ ਜਿਹੜੇ ਹੈਗੇ ਨੇ ਹੀਣ ਭਾਵਨਾ ਦਾ ਹੀਣ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਨੇ। ਬਹੁਤ ਸਾਰੇ ਲੋਕ ਚੁੱਪ ਚੁੱਪ ਰਹਿੰਦੇ ਨੇ, ਡਿਪਰੈਸ਼ਨ ਚੱਲ ਜਾਂਦੇ ਨੇ, ਅਤੇ ਬਹੁਤ ਸਾਰੇ ਲੋਕ ਦੁਖੀ ਹੋ ਕੇ ਰੈਗਿੰਗ, ਜਦੋਂ ਅਸੀਂ ਪਿੱਛੇ ਜੇ ਗੱਲ ਵੀ ਕੀਤੀ ਸੀ ਰੈਗਿੰਗ ਚੱਲਦੀ ਸੀ ਜਾਂ ਇੱਥੇ ਬੁਲਿੰਗ ਚੱਲਦੀ ਹੈ,
दुखी हो के तो कई बच्चों ने खुदकुशी भी की है। पर जे असी अपनी कमजोरी नू अपनी ताकत बना लिए तो मेरा ख्याल है ये नाल दी रीस नहीं। एक वधिया प्रेरणा स्रोत जी फोटो ते खबर तुहाडे नाल सांझी कर रही हाँ। गेटर है जी कुड़ी कोई 23 सालां दी फोटो तुसी देखो। उस फोटो दे विच गेटर इस कुड़ी दा नाम है। 23 साल इहदी उम्र है ते इहदी लत्त दे विच कोई लिक्विड जिहड़ा शरीर दे विच कई वारी आ जांदा ते उह इक हिस्से दे शरीर ते असर करदा है। सॉफ्ट टिश्यू जिहड़े हैगे ने इह इक बीमारी हैगी है जिहड़ी कि अक्सर आम हो जांदी है ते उह हिस्सा शरीर दा सुज जांदा है। इहदी विचारी दी लत्त सुज गई। ਇਹ ਵੀ ਇੱਦਾਂ ਪਹਿਲਾਂ ਹੁਣ 23 ਸਾਲਾਂ ਦੀ ਹੋਈ ਹੈ ਜਦੋਂ ਬਚਪਨ ਤੋਂ ਹੀ ਇਹਨੂੰ ਇਹ ਬਿਮਾਰੀ ਹੋਈ ਹੈ ਤਾਂ ਮਾਂ ਕਹਿੰਦੇ ਵੀ ਇਹਦੀ ਬੜੀ ਚਿੰਤਾ 'ਚ ਰਹਿੰਦੀ ਸੀ ਅਤੇ ਹੌਲੀ ਹੌਲੀ ਸਕੂਲੇ ਵੀ ਜਦੋਂ ਜਾਂਦੀ ਸੀ ਕਾਲਜ ਕੁਲਜ ਜਾਂਦੀ ਸੀ ਤਾਂ ਬੜੇ ਨੂੰ ਮਜ਼ਾਕ ਦਾ ਪਾਤਰ ਬਣਨਾ ਪੈਂਦਾ ਸੀਗਾ ਜਿਵੇਂ ਅਕਸਰ ਆਪਣੇ ਵੀ ਪੰਜਾਬ ਦੇ ਵਿੱਚ ਵੀ ਕੋਈ ਨਾ ਕੋਈ ਵੱਖਰਾ ਨਾਮ ਦੇ ਦਿੰਦੇ ਇਹੋ ਜਿਹੇ ਵਿਚਾਰੇ ਬੰਦੇ ਨੂੰ। ਪਰ ਇਹਨੇ ਅਖੀਰ ਸ਼ੌਕ ਇਹਨੂੰ ਸੀ ਮਾਡਲਿੰਗ ਦਾ, ਇਸ ਕੁੜੀ ਨੂੰ ਮਾਡਲਿੰਗ ਦਾ ਸ਼ੌਕ ਸੀ। ਅਖੀਰ ਇਹਨੇ ਹਮਲਾ ਮਾਰਿਆ, ਹੌਸਲਾ ਕੀਤਾ ਅਤੇ ਮਾਡਲਿੰਗ ਦੀ ਜਿਹੜਾ ਫੋਟੋ ਸ਼ੂਟ ਵਗੈਰਾ ਸ਼ੁਰੂ ਕੀਤੇ ਮਾਡਲਿੰਗ ਦੇ ਅਤੇ ਉਸੇ ਲੱਤ ਨਾਲ ਹੀ ਜਿਹੜੀ ਦਾ ਮਜ਼ਾਕ ਬਣਦੀ ਸੀ। 45 ਕਿਲੋ ਲੱਤ ਦਾ ਭਾਰ ਹੈਗਾ, ਇਲਾਜ ਚੱਲ ਰਹੀ ਹੈ, ਥੈਰੇਪੀ ਚੱਲ ਰਹੀ ਹੈ, ਬਾਕੀ ਜੋ ਐਕਸਰਸਾਈਜ਼ ਆ ਉਹ ਚੱਲ ਰਹੀ ਆ। ਉਸੇ ਲੱਤ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਅੱਜ ਇਹ ਕੁੜੀ ਛਾਈ ਹੋਈ ਆ ਕਿ ਇਹਨੇ ਆਪਦੀ ਕਮਜ਼ੋਰੀ ਨੂੰ ਤਾਕਤ ਬਣਾਇਆ। ਸੋ ਅਸੀਂ ਵੀ ਜੇ ਕੋਈ ਸਾਡੇ ਕੋਈ ਪ੍ਰੋਬਲਮ ਹੈਗੀ ਕਿਸੇ ਦੇ ਅਤੇ ਕਮਜ਼ੋਰੀ ਨੂੰ ਤਾਕਤ ਬਣਾ ਸਕਦੇ ਹਾਂ ਬਜਾਏ ਇਸ ਦੇ। ਅਤੇ ਮੇਰੇ ਸਾਡੇ ਹੀ ਜਾਣ ਪਛਾਣ ਦੇ ਇੱਕ ਹੈਗੇ ਨੇ ਮੋਹਾਲੀ, ਉੱਥੇ ਚੰਡੀਗੜ੍ਹ ਸਾਡੇ ਰਿਸ਼ਤੇਦਾਰ ਹੀ ਆ ਅਤੇ ਉਹ ਮਾੜਾ ਜਿਹਾ ਐਕਸੀਡੈਂਟ ਹੋਇਆ ਅਤੇ ਉਹ ਲੱਤ ਲੁੱਤ ਜਿੱਦਾਂ ਸਰੀਆ ਪਿਆ ਜਾਂ ਕੁਛ ਹੋਇਆ ਅਤੇ ਉਦੋਂ ਬਾਅਦ ਅਜੇ ਤੱਕ ਨਹੀਂ ਮੰਜੇ ਤੋਂ ਉੱਠਿਆ। ਨਾ ਨਾ ਨਹੀਂ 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 ਮੇਰੇ ਕੋਲ ਕਿੱਥੇ ਉੱਠਣਾ, ਨਾ ਨਾ ਮੇਰੇ ਤੋਂ ਨਹੀਂ ਕੁਛ ਹੋਣਾ। ਨਾ ਕਰਨ ਦੇ ਬਾਰੇ ਵੀ ਪਤੰਦਰਾ ਤੂੰ ਕੁਛ ਕਰੇਗਾ ਤਾਂ ਹੋਊਗਾ, ਉੱਠ ਕੇ ਤੁਰ ਫਿਰ ਮਾੜਾ ਮੋਟਾ ਲੋਕਾਂ ਨੂੰ ਮਿਲ ਗਿਲ। ਇਹੋ ਜਿਹੇ ਲੋਕ ਜਿਹੜੇ ਹੈਗੇ ਨੇ ਉਹਨਾਂ ਵਾਸਤੇ ਇਹ ਪ੍ਰੇਰਣਾ ਸਰੋਤ ਹੈਗੀ ਹੈ। ਖਬਰ ਵੀ ਪਾਈ ਕੁਛ ਵੀ ਕਰ ਸਕਦੇ ਬੰਦਾ, ਹੈਂਡੀਕੈਪਡ ਬੰਦੇ ਆਪਾਂ ਦਿਖਾਏ ਆ ਬੜੇ ਉੱਚੀ ਜਗ੍ਹਾ ਪਹੁੰਚੇ ਹੋਏ, ਅੱਖਾਂ ਤੋਂ ਅੰਨੇ ਬੰਦੇ ਜਿਹੜੇ ਵਿਚਾਰਿਆਂ ਨੂੰ ਦਿਸਦਾ ਨਹੀਂ ਉਹ ਕਿਤੇ ਦੀ ਕਿਤੇ ਪਹੁੰਚੇ ਹੋਏ ਆ। ਸੋ ਅਸੀਂ ਮਾੜੀ ਮੋਟੀ ਜਿਹੜੀ ਕਮੀ ਹੈਗੀ ਆ ਉਹਨੂੰ ਅਸੀਂ ਇਗਨੋਰ ਕਰਕੇ ਤਾਕਤ ਬਣਾਈਏ। ਲਓ ਜੀ ਅਗਲੀ ਖਬਰ ਜਿਹੜੀ ਹੈਗੀ ਆ, ਕਿਸੇ ਨੇ ਘਰ ਘੁਰ ਬਣਾਉਣਾ ਹੋਵੇ ਅਮਰੀਕਾ ਦੇ ਵਿੱਚ, ਇੰਡੀਆ ਦੇ ਵਿੱਚ ਕਿਤੇ ਵੀ, ਅਤੇ ਇੱਕ ਰਾਜ ਮਿਸਤਰੀ ਦੀ ਤੁਹਾਨੂੰ ਫੋਟੋ ਦਿਖਾਉਣੀ ਆ। ਰਾਜ ਮਿਸਤਰੀ ਆਪਣੇ ਪੰਜਾਬ ਦੇ ਰਾਜ ਮਿਸਤਰੀਆਂ ਨੂੰ ਆਪਾਂ ਅਗਰ ਕੰਪੇਅਰ ਕਰੀਏ ਤਾਂ ਜ਼ਮੀਨ ਅਸਮਾਨ ਦਾ ਫਰਕ ਆ ਹਰ ਪੱਖੋਂ। ਆਪਣੇ ਉੱਥੇ ਕੋਈ ਰਾਜ ਮਿਸਤਰੀ ਅਗਰ ਘਰ ਆਉਂਦਾ ਤਾਂ ਸਾਫ਼ ਪਤਾ ਲੱਗ ਜਾਂਦਾ, ਦੂਰੋਂ ਦੇਖ ਪਹਿਲਾਂ ਇਹ ਰਾਜ ਮਿਸਤਰੀ ਹੋਊਗਾ ਤਾਂ ਇਹ ਮਜ਼ਦੂਰ ਹੋਊਗਾ। ਅਗਰ ਦੋਨੇ ਜਣੇ ਇੱਕੋ ਸਕੂਟਰ ਅਤੇ ਇੱਕੋ ਸਾਈਕਲ 'ਤੇ ਆਉਂਦੇ ਆ ਤਾਂ ਪਤਾ ਲੱਗਦਾ ਵੀ ਇਹ ਰਾਜ ਮਿਸਤਰੀ। ਉਹ ਰਾਜ ਮਿਸਤਰੀ ਦੇ ਇੱਕ ਵੱਖਰਾ ਹੀ ਰੰਗ ਢੰਗ ਹੁੰਦਾ। ਪੰਜਾਬ ਦੇ ਰਾਜ ਮਿਸਤਰੀ ਦੀ ਗੱਲ ਕਰੀਏ ਤਾਂ ਰਾਜ ਮਿਸਤਰੀ ਅਤੇ ਇੱਕ ਸਟੂਡੈਂਟ, ਰਾਜ ਮਿਸਤਰੀ ਦਾ ਰਿਸ਼ਤੇਦਾਰ ਅਤੇ ਸਟੂਡੈਂਟ ਜਿਹੜੇ ਬੱਚੇ ਪੜ੍ਹਦੇ ਹੁੰਦੇ ਸੀ ਸਕੂਲਾਂ 'ਚ ਉਹਨਾਂ ਦੀ ਦਾਦੀ, ਹਰ ਹਫ਼ਤੇ ਜਾਂ ਮਹੀਨੇ 'ਚ ਇੱਕ ਅੱਧੀ ਵਾਰੀ ਮਰਨਾ ਹੀ ਹੁੰਦਾ। ਅਤੇ ਰਾਜ ਮਿਸਤਰੀ ਨੇ ਬਿਨਾਂ ਦੱਸੇ ਬੰਦਾ ਲਿਆ ਕੇ ਸੀਮਿੰਟ ਸੂਮਿੰਟ ਲਿਆ ਕੇ ਰੱਖਿਆ ਹੁੰਦਾ ਤਾਂ ਉਹਨੇ ਬਿਨਾਂ ਦੱਸੇ ਉਹਨੂੰ ਪੁੱਛਣ ਵੀ ਕੱਲ੍ਹ ਨਹੀਂ ਆਇਆ ਤਾਂ ਉਹ ਰਿਸ਼ਤੇਦਾਰ ਜੀ ਡੈਥ ਹੋ ਗਈ ਸੀ, ਇੱਕ ਮਾੜੀ ਜਿਹੀ ਉੱਧਰ ਜਾਣਾ ਪੈ ਗਿਆ। ਸੋ ਰਾਜ ਮਿਸਤਰੀ ਇੱਕ ਵੱਖਰਾ ਹੀ ਆ। ਇੱਕ ਛੋਟੀ ਜਿਹੀ ਹੋਰ ਗੱਲ ਸੁਣਾ ਕੇ ਮੈਂ ਤੁਹਾਨੂੰ ਅਸਲੀ ਰਾਜ ਮਿਸਤਰੀ ਮਿਲਾਉਣਾ। ਉਹ ਰਾਜ ਮਿਸਤਰੀ ਸੀਗਾ ਕਿ ਮੇਰਾ ਕੇ ਕੰਮ ਕੁੰਮ ਆਉਂਦਾ ਹੀ ਨਹੀਂ, ਉੱਪਰੋਂ ਜਾ ਕੇ ਨਾ ਛੱਤ ਕੰਧ ਵਿੰਗੀ ਹੁੰਦੀ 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 ਵਿੰਗੀ ਹੁੰਦੀ ਹੁੰਦੀ ਵਿੰਗੀ ਹੋਈ, ਵਾਹਵਾ ਇੱਦਾਂ ਵਾਹ ਵਿੰਗੀ ਹੋ ਗਈ। ਤੁਹਾਨੂੰ ਦੇਖਿਆ ਗਾਡਰ ਜਿਹੜੇ ਲਿਆਉਂਦੇ ਸੀ, ਜਿਵੇਂ 15 ਫੁੱਟ ਜਾਂ 20 ਫੁੱਟ ਜਿਹੜੇ ਗਾਡਰ ਲਿਆਉਂਦਾ, ਉਹ ਗਾਡਰ ਉੱਤੇ ਪੂਰਾ ਨਾ ਹੋਵੇ, ਇੰਨੀ ਜਗ੍ਹਾ ਬਚੇ ਫੁੱਟ ਕੇ ਵਾਹਵਾ। ਅਤੇ ਉਹ ਮਾਲਕ ਨੂੰ ਕਹਿੰਦਾ ਰਾਜ ਮਿਸਤਰੀ ਇਹੋ ਜਿਹੇ ਤੇਜ਼ ਵੀ ਹੁੰਦੇ ਆ ਵੀ ਉਹ ਸਰਦਾਰ ਸਾਹਿਬ ਉਹ ਗਾਡਰ ਲੰਬੇ ਮੰਗਾਓ ਵੀ ਉੱਪਰੋਂ ਆਪਣੀ ਜਗ੍ਹਾ ਵੱਧ ਗਈ ਆ। ਉਹਨੇ ਫਿਰ ਜਦੋਂ ਸਿਆਣਾ ਸੀਗਾ ਸਰਦਾਰ ਜੀ ਸਿਆਣੇ ਸੀ, ਉਹ ਕਿਹੜੀ ਕਹਿੰਦਾ ਤੇਰੇ ਪਿਓ ਵਾਲੀ ਜਗ੍ਹਾ ਵੱਧ ਗਈ, ਮੈਨੂੰ ਸਭ ਪਤਾ, ਚੱਲ ਕੰਧ ਜਿਹੜੀ ਆ ਢਾਹ ਕੇ ਦੁਬਾਰਾ ਕਰ। ਲਓ ਜੀ ਹੋਰ ਰਾਜ ਮਿਸਤਰੀ ਬੁਲਾਉਣੇ ਆ, ਤੁਸੀਂ ਇਹਨਾਂ ਨੂੰ ਕਿਤੇ ਕੰਮ ਕੁੰਮ ਕਰਾਉਣਾ ਤਾਂ ਕਰ ਸਕਦੇ ਹੋ। ਇਹੋ ਜਿਹੇ ਰਾਜ ਮਿਸਤਰੀ ਮਿਲਦੇ ਨਹੀਂ ਹੈਗੇ, ਔਰ ਭੱਜ ਕੇ ਆਪਣੇ ਜੇ ਪੰਜਾਬ ਦੀ ਭਾਰਤੀ ਗੱਲ ਕਰੀਏ ਤਾਂ ਇਹੋ ਜਿਹੇ ਰਾਜ ਮਿਸਤਰੀ ਨੂੰ ਮਹਿੰਗੇ ਤੋਂ ਮਹਿੰਗੇ ਭਾਅ ਦੇ ਕੇ ਵੀ ਲੋਕ ਲੈ ਸਕਦੇ ਆ ਜੀ। ਇਹ ਨਾਂ ਹੈ ਜੀ ਇਹਦਾ ਡਾਰਸੀ ਰਿਚਰਡ। ਦੇਖੋ ਹੈ ਰਾਜ ਮਿਸਤਰੀ ਆ ਤਾਂ ਉਹਦਾ ਮਾਡਲਾਂ ਨਾਲੋਂ ਵੀ ਕਿਤੇ ਵਧੀਆ, ਇਹਦੀਆਂ ਬਾਕੀ ਹੋਰ ਫੋਟੋਆਂ ਬਹੁਤ ਸੋਹਣੀਆਂ ਹੈਗੀਆਂ। ਇਹ ਮਤਲਬ ਅਸੀਂ ਇੱਧਰਲੇ ਮੁਲਕਾਂ ਦੀ, ਬਾਹਰਲੇ ਮੁਲਕਾਂ ਦੀ ਗੱਲ ਕਰਦੇ ਹਾਂ ਇਹ, ਅਤੇ ਇਹ ਜਿਹੜੀ ਹੈਗੀ ਆ ਨਾਰਕ ਫਲੈਕ ਕੋਈ ਹੈ ਉੱਥੇ ਇਹ ਕੰਮ ਕਰਦੀ ਹੈ। ਔਰ ਬਾਹਰਲੇ ਮੁਲਕਾਂ ਦੇ ਵਿੱਚ ਅਸੀਂ ਕਿਸੇ ਰੈਸਟੋਰੈਂਟ ਦੇ ਵਿੱਚ ਚੱਲ ਜਾਈਏ, ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜਾ ਬੰਦਾ ਕੀ ਆ ਉੱਥੇ, ਉੱਥੇ ਹੀ ਉੱਥੋਂ ਮੰਤਰੀ ਬੈਠਾ ਹੋ ਸਕਦਾ, ਉੱਥੇ ਹੀ ਅਰਬਾਪਤੀ ਬੈਠਾ ਹੋ ਸਕਦਾ, ਤਾਂ ਉੱਥੇ ਹੀ ਮੇਰੇ ਵਰਗਾ ਕੋਈ ਦਿਹਾੜੀ ਲਾਉਣ ਵਾਲਾ ਜਿਹੜਾ ਉਹ ਵੀ ਉਸੇ ਰੈਸਟੋਰੈਂਟ 'ਚ ਬੈਠਾ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਇੱਧਰਲੇ ਮੁਲਕਾਂ ਦੇ ਵਿੱਚ ਬਰਾਬਰਤਾ, ਉੱਧਰਲੇ ਮੁਲਕਾਂ ਦੇ ਵਿੱਚ ਪਹਿਲੀ ਗੱਲ ਤਾਂ ਲੇਡੀਜ਼ ਨੂੰ ਇਹ ਕੰਮ ਕਰਨਾ ਹੀ ਲੱਗਦਾ ਵੀ ਲੈ ਅੱਛਾ ਅੱਛਾ ਇਹ ਕਰੂ। ਵੈਸੇ ਹੁਣ ਤਾਂ ਸ਼ੁਰੂ ਹੋ ਗਿਆ ਕੰਮ, ਪਹਿਲਾਂ ਨਹੀਂ ਸੀ। ਇਹ ਜਿਹੜੀ ਹੈਗੀ ਹੈ ਜੀ ਇਹਦੀ ਉਮਰ 25 ਸਾਲ ਹੈ, ਇਹ ਕੁੜੀ ਦੀ ਉਮਰ 25 ਸਾਲ ਹੈ ਅਤੇ ਰਾਜ ਮਿਸਤਰੀ ਦਾ ਕੰਮ ਕਰਦੀ ਹੈ, ਕੰਸਟਰਕਸ਼ਨ ਜਿਹਨੂੰ ਅਸੀਂ ਕਹਿੰਦੇ ਇੱਟਾਂ ਦਾ, ਇੱਟਾਂ ਇਹਦੇ ਪਿਓ ਦੀ ਫੈਕਟਰੀ ਹੈਗੀ ਆ ਇੱਟਾਂ ਬਣਾਉਣ ਦੀ।
30 साल तो वह काम करता आ रहा, तो यह कंस्ट्रक्शन का काम अपने प्यो की फैक्टरी दे विच करती आ, ते नाल इहदे भरा भी उस फैक्टरी दे विच काम करते हैं। हुण मैनू ये नहीं लगता भी इत्थे जे मुंडिया नूं भरावां नूं इहदिया नूं $25 घंटे मिलते होंगे तो इहनूं 15 मिलते होंगे ना, जे भरावां नूं 25 मिलते तो 25 ही इहनूं मिलते होंगे। ये चीज़ बाहरले मुल्कां दी सानूं बड़ा कुछ सिखाउंदी आ, इही चीज़ां असीं इंडिया दे विच पालदे आ। इहनां चीज़ां दा रोज़ रोणा रोईदा, चलो ए राज मिस्त्री चाहिदा होवे तां भाई दस दिओ। तो सुखदीप संघा हैगा उहदी गर्लफ्रेंड आ इह, ते उह तुहानूं इहदी करा दूगा गल सौखी। अगली फोटो चलदे जी। थोड़ी जी बेसवादी जी खबर आ। वैसे दुनिया की सब तो महंगी कॉफ़ी कैसी हो सकती है? और जदों मैं देखा भी अमेरिका दे विच है, चलो ठीक है, फिर मैं देखा भी साउथ इंडिया दे विच भी हैगी आ, फिर मैं समझ गया भी ये कॉफ़ी कोई खास ही है, खतरनाक ही आ। पहला रेट दस दें, कोपी लवाक कॉफ़ी का नाँ आ, जो पता होएगा दर्शकों कॉफ़ी के शौकीनों को। हुण मैनूं तां बड़ा पता नहीं, पर जिहड़े भारतीय कॉफ़ी के शौकीन वो इस कॉफ़ी के नेड़े भी नहीं जाणगे, कितें फ्री भी मिलेगी। इहदी कीमत आ जी लगभग $100, 7000 रुपया एक कप का कॉफ़ी का, छोटे कप का $100 की कॉफ़ी बंदे ने पीनी है। तो हुण इहदी खासियत दस दिंदे जी, खासियत दस दिंदे। मेरे ख्याल एक फोटो होर विच हैगी आ कि नहीं हैगी, मेरे ख्याल तुसीं इहदी च बिल्ली जी दी। हाँ, कॉफ़ी की खासियत यह है जी भी ये जी आह की कह सकते हैं, जानवर कह सकते हैं कि पंछी तो नहीं, पंछी जानवर ही है। यदा नाँ आ स्वेट, स्वेट नाम का पशु आ, बिल्ली अर्गा कह लो, गलहरी अर्गा कह लो। हुण यह कॉफ़ी ये ना सोचो भी यदी बनती है, यदी नहीं बनती, ये मल की बनती है, मल जिन्हों असं पोटी कहने वो कॉफ़ी बनती है। तो $100 का एक कप हैगा। हुण वाकई भाई $100 का तो होना ही, उन्होंने पहला हूँ कितों लभदे होंगे, कितों जाके समान लियाते होने, पर मेरा नहीं ख्याल कि साडा पंजाबी यह कॉफ़ी पढ़ के मुड़ के इहनूं कदे नेड़े भी जाऊगा। कॉफ़ी का नाँ फिर दस ना, कोपी लवाक कॉफ़ी का नाँ है जी। चलो टाइम हो गया, चलो एक अगली खबर छड़ दिंदे आ। एक जानकारी साझी करना तुहाडे नाल, असीं पिछे जे अमरीका दे राष्ट्रपति की तनखाह दसी सी, ते सानू मैसेज आया भी भाई अमरीका की तो दस दी, साडे इंडिया वाले की भी दस दो कदे तनखाह राष्ट्रपति की। सहूलतां जिहड़ियां आपां नूं पता ही है जी, पर राष्ट्रपति का फर्क बहुत है, इंडिया वाले बाहरले राष्ट्रपति का फर्क बहुत है। इंडिया के कहिंदे भी जे राष्ट्रपति ते पति विच कोई बड़ा फर्क नहीं, राष्ट्रपति ते पति विच दोहां दी पदवी पति दी घर विच ते राष्ट्रपति देश विच सब तो उच्ची हुंदी है, चलदी दोहां दी सब तो घट है। जिन्ने मर्जी चंगे होण दुबारा नहीं मौका मिलदा भारत दे विच। ते बाकी ये है भी कोई भी फैसला दोनों जणे जिन्ना मर्जी दिन रात सोची जाण, राष्ट्रपति देश बारे भी ये होना चाहिए, वो होना चाहिए, तो पति घर बारे सोची जाए, पर हुंदा उही है जो गृह मंत्रालय चाहुंदा है, उही हुंदा। ते राष्ट्रपति असीं गल करदे सी तनखाह, अजकल राष्ट्रपति सुख नाल सुख नाल सुख नाल 5 लाख रुपया महीना, कोई टैक्स नहीं है, तो 60,000 उपरले होर पत्ते मिलते हैं, होर काफ़ी कुछ मिलता। तो अच्छा चलो छड्डो, राष्ट्रपति साहब, राष्ट्रपति साहब ने उन्हां दी इन्नी तनखाह बनती है, तो जे असीं कहीए भी उहदी घरवाली नूं भी तनखाह मिलती है भारत दे विच, ये वाकई हैरानी वाली गल है, मेरा ख्याल नहीं बाहरले मुल्कां च मिलती हो। राष्ट्रपति की घरवाली 30,000 रुपया महीना तनखाह मिलती है, तो सारी जिंदगी मिलनी है, रिटायर होने तो बाद भी सारी जिंदगी मिलनी है, रिटायर होने तो बाद भी राष्ट्रपति उत्थे 1.5 लाख मिलता है रिटायर होने तो बाद। पर वधी कदों तनखाह राष्ट्रपति की भारत के 2014 के मोदी सरकार आई है, 2016 के 5 लाख हुई है, 2016 तो पहला 1.5 लाख से, वह भी 2008 तो लैके 2016 तक 1.5 लाख रही है, उदू बाद 98 के 50,000 से, उदू पहला 10-15,000 होंगी सी, पर जिहड़ी मोदी सरकार ने जिते बाकियों नूं गप्पे दित्ते, जिते संसद भवन बड़ा तगड़ा बन रहा, मोदी साहब की कोठी कहिंदे बड़ी तगड़ी बन रही है, तो उत्थे राष्ट्रपति नूं खैर इन्ना कु बनता। यह सी जानकारी तुहाडे नाल सांझी कीती है। तो नाल दी नाल आपां हुण जिहड़ा ब्रेक लैणी है, हुण कालां दी जिवें गल करां, तो ब्रेक तो बाद डॉक्टर नवदीप शर्मा अज काफ़ी लंबे समय बाद सानूं जुड़नगे। सानूं काफ़ी फोन आउंदे सीगे भी डॉक्टर नवदीप शर्मा अजकल क्यों नहीं तुहाडे टीवी ते आउंदे हैगे आ, उहनां नूं कई अहीं सवाल पुछणे हुंदे आ। सो बेनती मेरी यही है भी तुसीं जरूर कल करो कल, ते आपां सेहत बारे गल्लां करांगे, सेहत दी गल करिए, ते अजकल ऐसियां ऐसियां समस्यावां ऐसियां ऐसियां बीमारियां घर घर चुकियां ने जिन्हां दा हिसाब कोई नहीं। सो अज भी डॉक्टर साहब कोलों कुछ जानने की कोशिश करांगे सेहत बारे, सेहत जरूरी है, सेहत तो उपर कुछ नहीं हैगा। फिलहाल एक ब्रेक लेने, ब्रेक तो बाद डॉक्टर नवदीप शर्मा मेरे नाल जुड़नगे, देखते रहो जस पंजाबी।
ਹਾਜ਼ਰ ਹਾਂ ਜੀ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਮੈਂ ਜਿਵੇਂ ਬ੍ਰੇਕ ਤੋਂ ਪਹਿਲਾਂ ਵਾਅਦਾ ਕੀਤਾ ਸੀ ਡਾਕਟਰ ਨਵਦੀਪ ਸ਼ਰਮਾ ਜੀ ਸਾਡੇ ਨਾਲ ਲੰਬੇ ਸਮੇਂ ਤੋਂ ਜੁੜਦੇ ਆ ਰਹੇ ਜਸ ਪੰਜਾਬੀ ਦੇ ਜ਼ਰੀਏ ਸਿਹਤ ਦੀ ਅਸੀਂ ਗੱਲ ਕਰੀ ਦੀ ਹੈ। ਸਿਹਤ ਦੀ ਗੱਲ ਤਾਂ ਅਕਸਰ ਹੀ ਇਹ ਕਰੀ ਦੀ ਕਿ ਅਕਸਰ ਅਸੀਂ ਇਸ ਉਮਰ ਦੇ ਵਿੱਚ ਪਹਿਲਾਂ ਸੋਚ ਲੈਂਦੇ ਵੀ ਚਲੋ ਭਾਈ ਇਸ ਉਮਰੇ ਹੁਣ ਕੀ ਖਾਣਾ, ਇਸ ਉਮਰੇ ਦੱਬ ਕੇ ਕਮਾਈਏ ਅਤੇ ਪਿਛਲੀ ਉਮਰੇ ਬੈਠ ਕੇ ਖਾਵਾਂਗੇ, ਅਤੇ ਪਿਛਲੀ ਉਮਰੇ ਜਦੋਂ ਖਾਣ ਦਾ ਸਮਾਂ ਆਉਂਦਾ ਡਾਕਟਰ ਮਨਾ ਕਰ ਦਿੰਦੇ ਭਾਈ ਘਿਓ ਨਹੀਂ ਖਾਣਾ, ਇਹ ਵੀ ਬਿਮਾਰੀ ਤੇਰੇ ਵਾਸਤੇ, ਟਮਾਟਰ ਨਹੀਂ ਖਾਣੇ ਪੱਥਰੀ ਹੋ ਜੂ, ਅਤੇ ਮਿੱਠਾ ਨਹੀਂ ਖਾਣਾ ਸ਼ੂਗਰ ਪਹਿਲਾਂ ਹੀ ਬਹੁਤ ਆ। ਸੋ ਉੱਥੋਂ ਤੱਕ ਨੌਬਤ ਨਾ ਆਵੇ, ਖਾਸ ਤੌਰ 'ਤੇ ਅਸੀਂ ਗੱਲ ਕਰੀ ਦੀ ਹੈ ਬਿਮਾਰ ਹੋਣ ਤੋਂ ਪਹਿਲਾਂ ਠੀਕ ਕਿਵੇਂ ਰਹੀ ਹੈ, ਉਹਦੇ ਵਾਸਤੇ ਡਾਕਟਰ ਨਵਦੀਪ ਸ਼ਰਮਾ ਸਾਡੇ ਨਾਲ ਜੁੜਨਗੇ। ਅਤੇ ਨਾਲ ਦੀ ਨਾਲ ਕਾਲ ਤੁਸੀਂ ਕਰ ਸਕਦੇ ਹੋ, ਸਟੂਡੀਓ ਨੰਬਰ ਸਕਰੀਨ 'ਤੇ ਆ ਰਿਹਾ, ਕੋਈ ਵੀ ਤੁਹਾਡਾ ਸਵਾਲ ਹੈਗਾ ਤਾਂ ਉਹ ਤੁਸੀਂ ਸਾਨੂੰ ਇਸ ਡਾਕਟਰ ਸਾਹਿਬ ਨੂੰ ਕਰ ਸਕਦੇ ਹੋ। ਛੋਟਾ ਸਵਾਲ ਅਤੇ ਲੰਬੀ ਗੱਲਬਾਤ ਕਰਨੀ ਹੈ ਤਾਂ ਉਹਨਾਂ ਦਾ ਨੰਬਰ ਅਕਸਰ ਸਕਰੀਨ 'ਤੇ ਆਉਂਦਾ, ਇਸ ਕਰਕੇ ਉਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ ਲੰਬੇ ਸਮੇਂ ਲਈ। ਡਾਕਟਰ ਨਵਦੀਪ ਸ਼ਰਮਾ ਸਵਾਗਤ ਕਰਦੇ ਹਾਂ ਉਹਨਾਂ ਦਾ ਜੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ, ਗੁੱਡ ਮਾਰਨਿੰਗ ਅਤੇ ਨਾਲ ਨਾਲ ਬਹੁਤ ਬਹੁਤ ਮਿਹਰਬਾਨੀ। ਜਸ ਪੰਜਾਬੀ ਦੇ ਸਾਰੇ ਵਿਊਅਰਸ ਅਤੇ ਟੀਮ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ ਥੈਂਕ ਯੂ ਤੁਹਾਡਾ ਜੀ। ਅਤੇ ਪਹਿਲਾਂ ਤਾਂ ਦੱਸ ਦਿਓ ਜੀ, ਅਪਡੇਟ ਕਰ ਦਿਓ ਸਾਡੇ ਦਰਸ਼ਕਾਂ ਨੂੰ ਉੱਥੋਂ ਦਾ ਮਾਹੌਲ, ਜਿਹੜਾ ਅਸੀਂ ਤਾਂ ਦੇਖਦੇ ਰਹੀਦਾ, ਅਸੀਂ ਕਰਦੇ ਰਹੀਦਾ, ਤੁਸੀਂ ਵੀ ਕਰ ਦਿਓ ਥੋੜ੍ਹਾ ਜਿਹਾ। ਨਹੀਂ ਹੁਣ ਪਰਮਾਤਮਾ ਦੀ ਦਇਆ ਹੈ ਜੀ, ਔਰ ਮਾਲਕ ਦੀ ਦਇਆ ਦੇ ਨਾਲ ਹੁਣ ਚੀਜ਼ਾਂ ਨੋਰਮਲ ਆ ਰਹੀਆਂ ਨੇ ਜੀ, ਕਾਫੀ ਕੁਛ ਕੰਟਰੋਲ ਹੋ ਗਿਆ ਵਾ। ਅੱਗੇ ਬੜਾ ਆਕਸੀਜਨ ਦੀ ਪ੍ਰੋਬਲਮ ਇਹ ਉਹ ਸਭ ਆਈਆਂ ਵਿੱਚ, ਬਟ ਹੁਣ ਉਸ ਮਾਲਕ ਦੀ ਦਇਆ ਨਾਲ ਸਭ ਕੁਛ ਠੀਕ ਹੈ, ਚੀਜ਼ਾਂ ਸੈਟਲ ਨੇ, ਲੋਕ ਵੀ ਸੁਚੇਤ ਹੋ ਗਏ ਨੇ, ਕਾਫੀ ਹੱਦ ਤੱਕ ਜਿਹੜੀਆਂ ਚੀਜ਼ਾਂ ਦਾ ਫੋਲੋ ਵੀ ਹੋ ਰਿਹਾ, ਐਟਲੀਸਟ ਸ਼ਹਿਰਾਂ 'ਚ ਤਾਂ ਹੋ ਹੀ ਰਿਹਾ ਪ੍ਰੋਪਰ, ਔਰ ਹੁਣ ਚੀਜ਼ਾਂ ਬਹੁਤ ਬੈਟਰ ਨੇ ਪਹਿਲੇ ਨਾਲ ਜੀ। ਕੇਸ ਤਾਂ ਕਰਨੇ ਸ਼ੁਰੂ ਹੋ ਗਏ, ਡੈਥ ਜਿਹੜੀਆਂ ਹਜੇ ਮੇਰੇ ਖਿਆਲ ਉਹ ਹੋ ਰਹੀਆਂ ਜ਼ਿਆਦਾ, ਹਜੇ ਮੰਨ ਸਕਦੇ ਟੋਟਲ ਕੇਸ ਦਾ 1% ਤਾਂ ਹੋਰ ਹੋ ਸਕਦੀ ਹੈ ਜੀ, ਕੀ ਲੱਗਦਾ ਤੁਹਾਨੂੰ ਡੈਥ? ਦੇਖੋ ਬੇਸਿਕਲੀ ਹੋ ਕੀ ਰਿਹਾ ਕਿ ਜਿਹੜੇ ਪਹਿਲੇ ਪੋਜ਼ਿਟਿਵ ਹੋ ਚੁੱਕੇ ਸੀ, ਜਿਨ੍ਹਾਂ ਦਾ ਕੇਸਿਸ ਬਹੁਤ ਵਿਗੜ ਚੁੱਕੇ ਸੀ, ਉਹਨਾਂ ਦੇ ਕੇਸਿਸ 'ਚ ਇਸ ਤਰ੍ਹਾਂ ਹੋ ਰਿਹਾ। ਨਵੇਂ ਕੇਸਿਸ ਜਿਨ੍ਹਾਂ ਨੂੰ ਹੁਣ ਪ੍ਰੋਪਰ ਕੇਅਰ ਮਿਲ ਪਾ ਰਹੀ ਹੈ, ਕਿਉਂਕਿ ਹੁਣ ਜਿੰਨੇ ਕੇਸਿਸ ਆ ਰਹੇ ਨੇ ਉਹਦੇ ਅਕੋਰਡਿੰਗ ਹੋਸਪਿਟਲ ਫੈਸਿਲਿਟੀਜ਼ ਵਧੀਆ ਨੇ, ਅਤੇ ਹੁਣ ਜਿਹੜੇ ਲੇਟੈਸਟ ਵਾਲੇ ਕੇਸਿਸ ਆ ਰਹੇ ਨੇ ਉਹ ਠੀਕ ਹੋ ਗਏ ਮਾਲਕ ਦੀ ਜਿਹਨੂੰ ਲਿਆ ਜੀ। ਅਤੇ ਚਲੋ ਉਮੀਦ ਹੈ ਵੀ ਜਿਹੜੀ ਪਹਿਲਾਂ ਲੁੱਟ ਖਸੁੱਟ ਬਹੁਤ ਹੁੰਦੀ ਸੀ ਖਾਸ ਤੌਰ 'ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਉਹ ਵੀ ਘੱਟ ਗਈ ਹੋਏਗੀ ਜੀ। ਜੀ ਜੀ ਚਲੋ ਅਸੀਂ ਗੱਲ ਕਰਦੇ ਜੀ ਸਿਹਤ ਦੀ ਗੱਲ ਕਰਦੇ ਹਾਂ, ਜ਼ਰੂਰ ਸਾਡੇ ਦਰਸ਼ਕਾਂ ਵਾਸਤੇ ਦੱਸੋ। ਇੱਕ ਤਾਂ ਸਮੱਸਿਆਵਾਂ ਤਾਂ ਅਸੀਂ ਪੂਰੀ ਦੁਨੀਆ ਦੀ ਗੱਲ ਕਰ ਲਈਏ, ਸਵਾਰੀ ਬਹੁਤ ਸਾਰੀਆਂ ਆ ਰਹੀਆਂ ਨੇ, ਫਿਰ ਅਸੀਂ ਇੱਕ ਟੌਪਿਕ ਲੈ ਲਈਦਾ ਅਤੇ ਨਾਲ ਦੀ ਨਾਲ ਜਿਹੜੀ ਦਰਸ਼ਕ ਕੋਈ ਸਵਾਲ ਕਰਨ, ਦਰਸ਼ਕਾਂ ਦਾ ਟੌਪਿਕ ਹੁੰਦਾ ਨਾਲ, ਫਿਰ ਉਹ ਐਡ ਕਰ ਦਈਦਾ ਆਪਾਂ ਅਕਸਰ। ਅਤੇ ਅੱਜ ਅਸੀਂ ਟੌਪਿਕ ਇੱਕ ਤਾਂ ਕਿਡਨੀ ਦੀ ਪ੍ਰੋਬਲਮ ਜਿਹੜੀ ਆਪਾਂ ਡਿਸਕਸ ਕੀਤੀ ਸੀ, ਉਹ ਬਹੁਤ ਲੋਕਾਂ ਲਈ ਲਾਹੇਵੰਦ ਸਾਬਤ ਹੋਈ। ਉਹ ਕਹਿੰਦੇ ਵੀ ਅਸੀਂ ਤਾਂ ਇੱਕ ਚੀਜ਼ ਕਦੇ ਸੋਚੀ ਨਹੀਂ ਵੀ ਕਿਡਨੀ ਵੀ ਸਾਨੂੰ ਕੋਈ ਟੈਸਟ ਕਰਾਉਣਾ ਚਾਹੀਦਾ, ਨਹੀਂ ਕਰਾਉਣਾ ਚਾਹੀਦਾ, ਅਤੇ ਉਹ ਕਾਫੀ ਬਹੁਤ ਵਧੀਆ ਰਿਸਪੋਂਸ ਉਹਦਾ ਰਿਹਾ ਸੀਗਾ। ਅਤੇ ਕਿਡਨੀ ਦੇ ਵਿੱਚ ਇੱਕ ਪੱਥਰੀ ਕਹਿੰਦੇ ਹੋ ਜਾਂਦੀ ਹੈ ਜੀ? ਬਿਲਕੁਲ ਜੀ, ਕਿਡਨੀ ਦੇ ਅੰਦਰ ਜਦੋਂ ਆਪਾਂ ਕਿਡਨੀਜ਼ ਦੀ ਗੱਲ ਕਰਦੇ ਹਾਂ, ਅਕਸਰ ਜਿੰਨਾ ਪਾਣੀ ਸਾਨੂੰ ਡੇਲੀ ਰਿਕੁਆਇਰਡ ਹੈ ਆਪਾਂ ਲੋਕ ਉਹਨਾਂ ਪੀਂਦੇ ਨਹੀਂ ਆ, ਔਰ ਕਿਡਨੀ ਦਾ ਇੱਕ ਕੰਮ ਹੈ ਕਿ ਬੋਡੀ 'ਚੋਂ ਜਿਹੜੇ ਸੋਲਟ ਨੇ, ਜਿਹੜੇ ਫਾਲਤੂ ਸੋਲਟਸ ਨੇ, ਉਹਨਾਂ ਨੂੰ ਸਰੀਰ 'ਚੋਂ ਕੱਢ ਦਿੰਦੀ ਹੈ, ਅਤੇ ਜਿਹੜੇ ਜ਼ਰੂਰੀ ਨੇ ਉਹਨਾਂ ਸਰੀਰ 'ਚ ਬਣਾਈ ਰੱਖਦੀ ਹੈ। ਲੇਕਿਨ ਇਹਦੇ ਵਾਸਤੇ ਜ਼ਰੂਰੀ ਕੀ ਹੈ ਕਿ ਪ੍ਰੋਪਰ ਆਪਾਂ ਲਿਕੁਇਡ ਜ਼ਰੂਰ ਲਈਏ, ਤਦੇ ਉਹ ਡਿਜ਼ੋਲਵ ਹੋ ਪਾਏਗਾ ਉਹ ਪਾਣੀ 'ਚ। ਆਪਾਂ ਲੋਕ ਉਹਨਾਂ ਲਿਕੁਇਡ ਲੈਂਦੇ ਨਹੀਂ ਹੈ ਮੋਸਟਲੀ, 70% ਜਿਹੜੀ ਦੁਨੀਆ ਵਾ ਜਿੰਨਾ ਪਾਣੀ ਜਿੰਨਾ ਲਿਕੁਇਡ ਜਾਣਾ ਚਾਹੀਦਾ ਬੋਡੀ 'ਚ ਨਹੀਂ ਜਾਂਦਾ, ਉਹਦੇ ਕਰਕੇ ਕੁਛ ਸੋਲਟਸ ਐਸੇ ਹੁੰਦੇ ਨੇ ਜਿਹੜੇ ਸਾਡੀ ਕਿਡਨੀ ਦੇ ਅੰਦਰ ਸੈਟਲ ਹੋ ਜਾਂਦੇ ਨੇ, ਉਹੀ ਸੋਲਟ ਜਿਹੜੇ ਨੇ ਉਹ ਫਿਰ ਕਿਡਨੀ 'ਚ ਸਟੋਨ ਬਣਾ ਦਿੰਦੇ ਨੇ। ਅਲੱਗ ਅਲੱਗ ਤਰ੍ਹਾਂ ਦੇ ਸਟੋਨਸ ਨੇ, ਜਿਹਦੇ 'ਚ ਸਭ ਤੋਂ ਕਾਮਨ ਹੁੰਦੇ ਨੇ ਕੈਲਸ਼ੀਅਮ ਆਕਸੈਲੇਟ ਦੇ ਸਟੋਨਸ। ਅੱਛਾ ਜੀ। ਅਤੇ ਉਹ ਫਿਰ ਕਿਡਨੀ ਤੋਂ ਸੈਟਲ ਹੋ ਜਾਂਦੇ ਨੇ, ਪੇਨਫੁਲ ਵੀ ਹੁੰਦੀਆਂ ਨੇ, ਕੁਛ ਪੱਥਰੀਆਂ ਐਸੀਆਂ ਨੇ ਜਿਹਦੇ 'ਚ ਪੇਸ਼ੈਂਟ ਕਹਿੰਦਾ ਜੀ ਮੇਰੇ ਤਾਂ ਦਰਦ ਹੀ ਬਹੁਤ ਹੋਈ, ਔਰ ਦਰਦ ਅਕਸਰ ਨਲਾਂ 'ਚ, ਇੰਗੁਆਇਨਲ ਰੀਜਨ, ਕਿਡਨੀ ਸਾਡੀ ਪਿੱਠ ਦੇ ਲੋਅਰ ਹਿੱਸੇ 'ਚ ਹੈ, ਲੇਕਿਨ ਜਿਹੜੀ ਸਟੋਨ ਦੀ ਦਰਦ ਹੈ ਉਹ ਨਲਾਂ 'ਚ ਨਿਕਲਦੀ ਹੈ, ਇੰਗੁਆਇਨਲ ਰੀਜਨ 'ਚ ਨਿਕਲਦੀ ਹੈ ਪੇਸ਼ੈਂਟ ਦੇ, ਔਰ ਮੋਸਟਲੀ ਜਿਹੜੇ ਪੇਨਫੁਲ ਸਟੋਨ ਨੇ ਉਹ ਥੋੜ੍ਹੇ ਜ਼ਿਆਦਾ ਨੀਚੇ ਵਾਲੇ ਹਿੱਸੇ 'ਚ ਆਏ ਹੁੰਦੇ ਨੇ, ਜਿਸ ਤਰ੍ਹਾਂ ਯੂਰੇਟਰ 'ਚ ਆ ਗਿਆ, ਜਿਹੜੀ ਯੂਰੀਨਰੀ ਪਾਈਪ, ਅਤੇ ਨੋਨ ਪੇਨਫੁਲ ਜਨਰਲੀ ਉੱਪਰਲੇ ਸਟੋਨ ਜੀ। ਸੋ ਇਹ ਪਾਣੀ ਕਿੰਨਾ ਕੁ ਰਿਕਮੈਂਡ ਕਰਦੇ ਡਾਕਟਰ ਸਾਹਿਬ ਤੁਸੀਂ? ਦੇਖੋ ਜੀ, ਇੱਕ ਨੋਰਮਲ ਹੈਲਦੀ ਬੰਦੇ ਨੂੰ ਘੱਟੋ ਘੱਟ ਵੀ 2 ਤੋਂ 3 ਲੀਟਰ ਦੇ ਵਿੱਚ ਵਿੱਚ ਲਿਕੁਇਡ ਬੋਡੀ ਦੇ ਅੰਦਰ ਜ਼ਰੂਰ ਲੈ ਕੇ ਜਾਣਾ ਚਾਹੀਦਾ ਜੀ। ਪਾਣੀ ਚਾਹੇ ਜੂਸ ਕਹਿ ਲਓ, ਕੁਛ ਜਿੱਦਾਂ ਜੋ ਵੀ ਕਿਸੇ ਨੂੰ ਹੈਗਾ, ਕਿਸੇ ਵੀ ਫੋਰਮ 'ਚ। ਦੇਖੋ ਆਪਾਂ ਦੁੱਧ ਪੀ ਰਹੇ ਹਾਂ, ਉਹ ਵੀ ਲਿਕੁਇਡ ਹੈ, ਆਪਾਂ ਸਬਜ਼ੀ ਦੀ ਰਸਾ ਖਾ ਰਹੇ ਹਾਂ ਉਹ ਵੀ ਲਿਕੁਇਡ ਹੈ, ਆਪਾਂ ਫਲ ਖਾਇਆ ਉਹਦੇ 'ਚ ਵੀ ਕੁਛ ਨਾ ਕੁਛ ਲਿਕੁਇਡ ਹੈ, ਸਾਰਾ ਲਿਕੁਇਡ ਮਿਲਾ ਕੇ ਘੱਟੋ ਘੱਟ 2 ਤੋਂ 3 ਲੀਟਰ ਸਾਡੇ ਸਰੀਰ 'ਚ ਜਾਂਦਾ ਰਹਿਣਾ ਚਾਹੀਦਾ ਜੀ। ਅਸੀਂ ਇਹਦਾ ਇੱਕ ਹੋਰ ਵੀ ਕਾਰਨ ਵੀ ਹਜੇ ਹੋਰ ਜਾਣਨੇ ਚਾਹਾਂਗੇ, ਹੋਰ ਕੀ, ਇੱਕ ਤਾਂ ਚਲੋ ਪਾਣੀ ਨਾ ਪੀਣਾ ਕਾਰਨ ਹੈਗਾ, ਇੱਕ ਅੱਧਾ ਕੋਈ ਹੋਰ ਕੀ ਕਾਰਨ ਹੈਗਾ, ਪਰ ਇੱਕ ਕਾਲ ਸਾਡੇ ਕੋਲ ਆਈ ਆ, ਉਹਦਾ ਅਸੀਂ ਲੈ ਲਈਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਸੁੰਦਰ ਸਿੰਘ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ ਜੀ, ਸ਼ਾਇਦ ਧਿਆਨ ਫੋਨ ਵੱਲ ਨਹੀਂ ਹੈਗਾ,
ਅਤੇ ਹਾਂਜੀ ਡਾਕਟਰ ਸਾਹਿਬ ਹੋਰ ਕੋਈ ਕਾਰਨ ਲੱਗਦਾ ਜੀ ਪਾਣੀ ਤੋਂ ਬਿਨਾਂ? ਦੇਖੋ ਜੀ, ਰੈਕਰੈਂਟ ਯੂਟੀਆਈਜ਼, ਅਗਰ ਕਿਸੇ ਨੂੰ ਬਾਰ ਬਾਰ ਯੂਰੀਨਰੀ ਇਨਫੈਕਸ਼ਨਸ ਹੋ ਰਹੀਆਂ ਨੇ ਔਰ ਉਹ ਐਂਟੀਬਾਇਓਟਿਕਸ ਖਾਂਦਾ ਹੈ ਠੀਕ ਹੋ ਜਾਂਦੀਆਂ ਨੇ, ਫਿਰ ਖਾਂਦਾ ਹੈ ਫਿਰ ਠੀਕ ਹੋ ਜਾਂਦੀਆਂ ਨੇ, ਜੀ ਰੈਕਰੈਂਟ ਯੂਰੀਨਰੀ ਇਨਫੈਕਸ਼ਨਸ ਵੀ ਇੱਕ ਕਾਰਨ ਹੈ ਕਿਡਨੀ ਸਟੋਨ ਦਾ। ਇਸ ਤੋਂ ਇਲਾਵਾ ਯੂਰਿਨ ਦਾ ਐਸਿਡਿਕ ਹੋ ਜਾਣਾ, ਆਪਾਂ ਜਦੋਂ ਸਬਜ਼ੀਆਂ ਜ਼ਿਆਦਾ ਖਾਂਦੇ ਹਾਂ, ਸਬਜ਼ੀਆਂ ਜਿਹੜੀਆਂ ਨੇ ਨਾ ਉਹਦੀ ਤਸੀਰ ਜਿਹੜੀ ਹੈ ਉਹ ਬੇਸਿਕ ਹੁੰਦੀ ਹੈ, ਐਲਕਲਾਈਨ ਹੁੰਦੀ ਹੈ, ਉਹ ਜੀ ਸਾਡੇ ਯੂਰਿਨ ਨੂੰ ਐਲਕਲਾਈਨ ਰੱਖਦੀਆਂ ਨੇ ਸਬਜ਼ੀਆਂ, ਔਰ ਯੂਰਿਨ ਅਗਰ ਐਲਕਲਾਈਨ ਰਹਿੰਦਾ ਵੈ ਉਹਦੇ 'ਚ ਬੈਕਟੀਰੀਆ ਨਹੀਂ ਗਰੋ ਕਰਦੇ, ਸਟੋਨਸ ਨਹੀਂ ਬਣਦੇ। ਜਦੋਂ ਆਪਾਂ ਉਹ ਘਟਾ ਦਿੰਦੇ ਹਾਂ ਐਸਿਡਿਕ ਡਾਈਟ ਦੇ ਕਰਕੇ, ਐਸਿਡਿਕ ਯੂਰਿਨ ਬਣਦਾ ਵੈ ਉਹਦੇ 'ਚ ਸਟੋਨ ਦੀ ਜਿਹੜੀ ਫਾਰਮੇਸ਼ਨ ਹੈ ਉਹ ਬਹੁਤ ਜਲਦੀ ਹੋ ਜਾਂਦੀ। ਇਸ ਕਰਕੇ ਸਾਨੂੰ ਸਬਜ਼ੀਆਂ ਵੀ ਖਾਂਦੇ ਰਹਿਣਾ ਚਾਹੀਦਾ, ਔਰ ਅਗਰ ਲੱਗੇ ਸਬਜ਼ੀਆਂ ਘੱਟ ਕਰ ਰਹੇ ਤਾਂ ਸਬਜ਼ੀਆਂ ਦਾ ਜੂਸ ਜ਼ਰੂਰ ਪੀਣਾ ਚਾਹੀਦਾ, ਜੀ ਫਲਾਂ ਦੇ ਜੂਸ ਤੋਂ ਚੰਗਾ ਸਬਜ਼ੀਆਂ ਦਾ। ਜੀ ਚਲੋ, ਨਾਲ ਨਾਲ ਕੋਸ਼ਿਸ਼ ਕਰਦੇ ਦੁਬਾਰਾ ਸਾਡੇ ਕਾਲਰ ਦੀ ਗੱਲ। ਹੈਲੋ, ਹਾਂਜੀ ਸੁਰਿੰਦਰ ਸਿੰਘ ਜੀ, ਤੁਸੀਂ ਆਉਂਦੇ ਰਹੋ। ਹੈਲੋ, ਹੈਲੋ ਜੀ, ਜੀ ਜੀ ਸਤਿ ਸ਼੍ਰੀ ਅਕਾਲ ਜੀ, ਜਗਤਾਰ ਸਿੰਘ ਜੱਗੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਡਾਕਟਰ ਸਾਹਿਬ ਨਾਲ ਨੇ ਜੀ, ਡਾਕਟਰ ਸਾਹਿਬ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਜੀ ਜਗਤਾਰ, ਥੋੜ੍ਹਾ ਜਿਹਾ ਡਾਕਟਰ ਸਾਹਿਬ ਦੀ ਨਾ ਸਮਝਦੀ ਨਹੀਂ, ਪਤਾ ਨਹੀਂ ਤਾਂ ਆਪਣੇ ਕੋਈ ਸਪੀਕਰ 'ਚ ਨੋਕਸ਼ਿਆ ਜਾਂ ਜਿੱਦਾਂ ਤੁਹਾਡੀ ਗੱਲ ਕਲੀਅਰ ਸਮਝੀ ਗਈ, ਥੋੜ੍ਹੀ ਜਿਹੀ ਸਮਝਦੀ ਨਹੀਂ ਪੂਰੀ ਚੰਗੀ ਤਰ੍ਹਾਂ। ਅਸੀਂ ਚੈੱਕ ਕਰ ਰਹੇ ਡਾਕਟਰ ਸਾਹਿਬ, ਥੋੜ੍ਹੇ ਤੁਸੀਂ ਅੱਗੇ ਨੂੰ ਹੋ ਕੇ ਬੈਠੋ ਤਾਂ ਬੜਾ ਆ, ਮੇਰੇ ਖਿਆਲ ਮਾਈਕ ਦੇ ਨੇੜੇ ਨੂੰ। ਠੀਕ ਹੈ ਜੀ, ਜ਼ਰੂਰ ਜੀ। ਹਾਂਜੀ ਜ਼ਰੂਰ ਸੁਰਿੰਦਰ ਜੀ, ਦੇਖ ਲੈਂਦੇ। ਪੁੱਛਣਾ ਸੀ ਡਾਕਟਰ ਸਾਹਿਬ ਨੂੰ, ਇਹਨਾਂ ਦੇ ਬਾਬਾ ਸੀਰ ਦਾ ਵੀ ਇਲਾਜ ਕੋਈ ਹੈਗਾ ਇਹਨਾਂ ਦੇ ਕੋਲ? ਆਯੁਰਵੇਦਿਕ ਹਰ ਚੀਜ਼ ਦਾ ਇਲਾਜ ਹੈ ਜੀ, ਬਾਬਾ ਸੀਰ ਦਾ ਇਲਾਜ ਡਾਕਟਰ ਸਾਹਿਬ? ਬਿਲਕੁਲ ਜੀ, ਬਵਾਸੀਰ ਨੂੰ ਕਾਰਨ ਕਾਰਨ ਤੋਂ ਸ਼ੁਰੂ ਹੋ ਜੀ। ਆਪਾਂ ਸੁਰਿੰਦਰ ਸਿੰਘ ਜੀ, ਤੁਸੀਂ ਸੁਣੋ ਟੀਵੀ 'ਤੇ, ਜੇ ਕੋਈ ਤੁਹਾਡਾ ਸਵਾਲ ਹੋਇਆ ਤਾਂ ਕਾਲ ਦੁਬਾਰਾ ਕਰ ਲਿਓ। ਹੋਰ ਓਕੇ ਜੀ, ਹਾਂਜੀ ਹਾਂਜੀ, ਕਾਰਨ ਤੋਂ ਸ਼ੁਰੂ ਕਰਾਂਗੇ ਜੀ ਅਸੀਂ ਕੋਈ ਵੀ ਗੱਲ ਜਿਹੜੀ। ਬਿਲਕੁਲ ਜੀ ਬਿਲਕੁਲ, ਹਾਂਜੀ ਬੜਾ ਵਧੀਆ ਟੌਪਿਕ ਸੁਰਿੰਦਰ ਜੀ ਨੇ ਪੁੱਛਿਆ ਜੀ। ਬਵਾਸੀਰ ਜੜ ਉਹਦੀ ਕਨਸਟੀਪੇਸ਼ਨ ਹੈ, 70% ਲੋਕਾਂ ਨੂੰ ਜਿਹੜੀ ਬਵਾਸੀਰ ਹੈ ਉਹਦੀ ਸਟਾਰਟਿੰਗ ਕਨਸਟੀਪੇਸ਼ਨ ਤੋਂ, ਕਬਜ਼ ਤੋਂ ਸ਼ੁਰੂ ਹੁੰਦੀ ਹੈ ਜੀ, ਕਬਜ਼ ਤੋਂ ਹੁੰਦੀ ਹੈ। ਔਰ 30% ਲੋਕੀ ਐਸੇ ਨੇ ਜਿਨ੍ਹਾਂ ਦੇ ਕੇਸ ਦੇ ਅੰਦਰ, ਕਿਉਂਕਿ ਵੰਸ਼ ਪਰਿਵਾਰਾਂ 'ਚ ਚੱਲ ਰਹੀ ਹੁੰਦੀ ਹੈ ਬਵਾਸੀਰ, ਕਬਜ਼ ਨਾ ਵੀ ਜ਼ਿਆਦਾ ਰਹੇ ਤਦ ਵੀ ਬਵਾਸੀਰ ਹੋ ਜਾਂਦਾ। ਦੋ ਤਰ੍ਹਾਂ ਦੀ ਮੇਜਰ ਬਵਾਸੀਰ ਹੈ, ਇੱਕ ਖੂਨੀ ਬਵਾਸੀਰ ਜਿਹਨੂੰ ਬਲੀਡਿੰਗ ਪਾਈਲਸ ਕਹਿੰਦੇ ਆ, ਜਿਹਦੇ 'ਚ ਬਲੱਡ ਆਉਂਦਾ ਵੈ ਨਾਲ, ਇੱਕ ਵਿਦਾਊਟ ਬਲੀਡਿੰਗ ਜਿਹਦੇ 'ਚ ਬਲੱਡ ਨਹੀਂ ਆਉਂਦਾ ਲੇਕਿਨ ਮੱਸੇ ਆ ਜਾਂਦੇ ਨੇ, ਬਾਹਰ ਆਉਂਦੇ ਨੇ ਔਰ ਬੜੇ ਪੇਨਫੁਲ ਹੁੰਦੇ ਨੇ, ਪੇਸ਼ੈਂਟ ਬਹੁਤ ਕਸ਼ਟ ਮਿਲਦਾ ਉਹਦੇ 'ਚ। ਦੋਨੋਂ ਹੀ ਤਰ੍ਹਾਂ ਦੀ ਬਵਾਸੀਰ ਜਿਹੜੀਆਂ ਨੇ, ਆਚਾਰਿਆ ਚਰਕ ਨੇ ਇਹਨਾਂ ਦਾ ਇਲਾਜ ਚਰਕ ਸੰਹਿਤਾ 'ਚ ਦੱਸਿਆ ਵੈ, ਔਰ ਦੋਨਾਂ 'ਚ ਫਰਕ ਪੈਂਦਾ। ਜਿਹੜੀ ਬਲੀਡਿੰਗ ਪਾਈਲਸ ਹੈ ਉਹਦੇ 'ਚ ਇੱਕ ਦੇਸੀ ਨੁਸਖਾ ਦੱਸ ਰਹੇ ਹਾਂ ਜੀ, ਘੜਕੋਨੇ ਧਰੇਕ ਹੁੰਦੀ ਸਾਡੇ ਆਮ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਧਰੇਕ, ਹਾਂਜੀ ਹਿੰਦੀ 'ਚ ਮਹਾਂ ਨਿੰਬ ਕਿਹਾ ਜਾਂਦਾ ਹੈ, ਧਰੇਕ ਜਿਹਨੂੰ ਮਹਾਂ ਨਿੰਬ ਕਹਿੰਦੇ ਆ, ਉੱਥੇ ਘੜਕੋਨੇ ਲੱਗਦੇ ਜਿਹੜੇ ਛੋਟੇ ਹੁੰਦੇ ਬੱਚੇ ਇੱਕ ਦੂਜੇ ਨੂੰ ਮਾਰਦੇ ਨੇ ਘੜਕੋਨੇ, ਉਹ ਜਿਹੜੇ ਘੜਕੋਨੇ ਨੇ ਜੇ ਕਿਸੇ ਨੂੰ ਬਲੀਡਿੰਗ ਪਾਈਲਸ ਹੈ ਉਹ ਘੜਕੋਨਿਆਂ ਨੂੰ ਜੇ ਸੁਕਾ ਕੇ ਉਹਦਾ ਪਾਊਡਰ ਖਾਧਾ ਜਾਏ, ਚਮਚੇ ਦਾ ਅੱਧਾ ਹਿੱਸਾ ਸਵੇਰੇ ਅਤੇ ਅੱਧਾ ਹਿੱਸਾ ਸ਼ਾਮ, ਜੀ ਨਾਲ ਫਟਕਰੀ ਨੂੰ ਫੁੱਲ ਕਰ ਲੈਣਾ ਜੀ। ਫੁੱਲ ਵੀ ਕਿਸ ਤਰ੍ਹਾਂ ਕਰਨਾ ਵਾ, ਕਿ ਫਟਕਰੀ ਲੈਣੀ ਹੈ ਤਵੇ 'ਤੇ ਰੱਖ ਲੈਣੀ ਹੈ, ਦੋ ਮੂਲੀਆਂ ਦਾ ਰਸ ਕੱਢ ਕੇ ਨਾਲ ਉਹਦੇ 'ਚ ਪਾ ਦੇਣਾ, ਇਹਨੂੰ ਸਿਮ 'ਤੇ ਰੱਖ ਦੇਣਾ, ਹੌਲੀ ਹੌਲੀ ਕਰਕੇ ਪਹਿਲੇ ਫਟਕਰੀ ਪਿਘਲ ਜਾਏਗੀ ਫਿਰ ਸੁੱਕ ਜਾਏਗੀ, ਇਹਨੂੰ ਵੀ ਪੀਸ ਲਓ, ਚਮਚੇ ਦਾ ਦਸਵਾਂ ਹਿੱਸਾ ਸਵੇਰੇ ਅਤੇ ਦਸਵਾਂ ਹਿੱਸਾ ਸ਼ਾਮ, ਪਹਿਲਾ ਘੜਕੋਨਾ ਦੂਸਰੀ ਫਟਕਰੀ ਅਤੇ ਤੀਜਾ ਇਸਬਗੋਲ ਰਾਤੀ ਜ਼ਰੂਰ ਖਾਣਾ। ਇਹ ਤਿੰਨ ਚੀਜ਼ਾਂ ਵੀ ਬੰਦਾ ਅਗਰ ਇਕੱਲੀਆਂ ਕਰ ਲਵੇ ਤੇ ਬਲੀਡਿੰਗ ਜਿਹੜੀ ਹੋ ਰਹੀ ਹੈ ਪਾਈਲਸ ਦੇ ਅੰਦਰ ਉਹ ਬਲੀਡਿੰਗ ਬਹੁਤ ਕਾਬੂ 'ਚ ਆ ਜਾਂਦੀ ਹੈ ਔਰ ਹੌਲੀ ਹੌਲੀ ਬੰਦਾ ਜਿਹੜਾ ਵਾ ਉਹ ਠੀਕ ਹੋ ਜਾਂਦਾ। ਔਰ ਅਗਰ ਨੋਨ ਬਲੀਡਿੰਗ ਪਾਈਲਸ ਹੈ ਫਿਰ ਹੈ ਰਸੌਂਤ, ਰਸੌਂਤ ਜਿਹੜੀ ਹੈ ਇਹ ਦਾਰੂ ਹਲਦੀ ਪੌਦੇ ਦਾ ਨਾਮ ਹੁੰਦਾ ਜੀ, ਉਹਦਾ ਐਕਸਟ੍ਰੈਕਟ ਹੁੰਦਾ ਵੈ, ਰਸੌਂਤ ਅਗਰ ਇਸਤੇਮਾਲ ਕੀਤਾ ਜਾਏ ਤੇ ਨੋਨ ਬਲੀਡਿੰਗ ਪਾਈਲਸ ਜਿਹੜੇ ਮੱਸੇ ਨੇ ਜਿਹੜੇ ਦਰਦ ਕਰ ਰਹੇ ਨੇ। ਅੱਛਾ ਰਸੌਂਤ, ਇੱਕ ਵਾਰੀ ਡਾਕਟਰ ਸਾਹਿਬ ਰਸੌਂਤ ਨੂੰ ਥੋੜ੍ਹਾ ਹੋਰ ਕਲੀਅਰ ਕਰ ਦਈਏ, ਮੈਂ ਇੱਕ ਦਿਨ ਕੀਤਾ ਵੀ ਸੀ ਪ੍ਰੋਗਰਾਮ ਇੱਥੇ, ਰਸੌਂਤ ਕਦ ਹਲਦੀ ਦਾ ਸੱਤ ਹੁੰਦਾ ਕੀ ਹੁੰਦਾ? ਨਹੀਂ, ਇੱਕ ਹਲਦੀ ਹੈ ਜੀ, ਹਲਦੀ ਵਰਗੀ ਹੀ ਇੱਕ ਦੂਜਾ ਬੂਟਾ ਹੁੰਦਾ ਜਿਹਨੂੰ ਕਹਿੰਦੇ ਆ ਦਾਰੂ ਹਲਦੀ, ਬਰਬੈਰਿਸ ਐਰਿਸਟੇਟ ਉਹਦਾ ਬੋਟੈਨੀਕਲ ਨੇਮ ਹੈ, ਬਿਲਕੁਲ ਉਹ ਬਰਬੈਰਿਨ ਨਿਕਲਦੀ ਹੈ ਉਹਦੇ ਚੋਂ। ਉਹ ਜਿਹੜੀ ਰਸੌਂਤ ਹੈ, ਰਸੌਂਤ ਦੀ ਇਹ ਖੂਬੀ ਹੈ ਜੀ, ਬੜੀ ਵਧੀਆ ਵਰਦਾਨ ਹੈ ਲੀਵਰ ਵਾਸਤੇ ਚੰਗੀ, ਕਿਸੇ ਵੀ ਤਰ੍ਹਾਂ ਦੇ ਟਿਊਮਰ ਵਾਸਤੇ ਚੰਗੀ, ਪਾਇਲਸ ਰਾਮਬਨ, ਪਾਇਲਸ ਅੰਦਰ ਇਹਨੂੰ ਛਾਛ ਨਾਲ ਖਾਣ ਦਾ ਕਿਹਾ ਗਿਆ, ਜਿਹੜੀ ਛਾਛ ਹੈ ਜਿਹੜੀ ਆਪਾਂ ਘਰ 'ਚ ਆਮ ਲੱਸੀ ਬਣਾ ਲੈਂਦੇ ਮੱਖਣ ਕੱਢ ਕੇ, ਜਿਹੜੀ ਫੋਕ ਹੁੰਦੀ ਹੈ ਉਹਦੇ ਨਾਲ ਅਗਰ ਰਸੌਂਤ ਦਾ ਇਸਤੇਮਾਲ ਕੀਤਾ ਜਾਏ ਪਾਇਲਸ ਬਹੁਤ ਵਧੀਆ ਲਾਭ ਕਰਦੀ ਹੈ, ਅਤੇ ਰਸੌਂਤ ਦਾ ਇਸਤੇਮਾਲ ਜਿਹੜਾ ਵੈ ਉਹ ਕੀਤਾ ਜਾ ਸਕਦਾ। ਬਾਕੀ ਇਹਨਾਂ ਤੋਂ ਇਲਾਵਾ ਅਗਰ ਬੰਦਾ ਬਹੁਤ ਤੰਗ ਨੇ ਤੇ ਪ੍ਰੋਪਰ ਦਵਾਈਆਂ ਵੀ ਨੇ, ਪਾਇਲਸ ਦੀਆਂ ਕਾਫੀ ਮੈਡੀਕੇਸ਼ਨ ਤੇ ਸੜੀਆਂ ਆਪਣੀਆਂ ਪਾਇਲਸ ਕੈਪਸੂਲ ਦਿੰਦੇ ਨੇ, ਬਹੁਤ ਕੁਝ ਹੈ ਜਿਹੜਾ ਦਿੱਤਾ ਜਾ ਸਕਦਾ ਜੀ। ਨਹੀਂ ਡਾਕਟਰ ਸਾਹਿਬ, ਇੱਥੇ ਆਪਾਂ ਇਹੀ ਗੱਲ ਕਰਦੇ ਹਾਂ, ਇੱਥੇ ਅਗਰ ਤਰੇਖ ਦੀ ਗੱਲ ਕਰੀਏ ਜਾਂ ਰਸੌਂਤ ਦੀ ਗੱਲ ਕਰੀਏ, ਅਮਰੀਕਾ ਦੇ ਵਿੱਚ ਉਹ ਲੱਭਣੀ ਔਖੀ ਹੈ,
ਅਤੇ ਦਵਾਈ ਸਾਨੂੰ ਖਾਣੀ ਵੀ ਸੌਖੀ ਹੈ ਅਤੇ ਲੈਣੀ ਵੀ ਸੌਖੀ ਹੈ ਸਾਰਿਆਂ ਨੂੰ ਇੱਥੇ। ਸੋ ਇਹਦੀ ਅਗਰ ਕੋਈ ਦਵਾਈ ਜਿਹੜੀ ਬਵਾਸੀਰ ਖੂਨੀ ਹੈ ਜਾਂ ਦੂਜੀ ਇਹਦੀ ਦਵਾਈ ਅਗਰ ਤੁਹਾਨੂੰ ਸੰਪਰਕ ਕਰਨ ਤੁਹਾਡੇ ਫੋਨ ਨੰਬਰ 'ਤੇ ਤਾਂ ਉੱਥੋਂ ਤੁਸੀਂ ਅਵੇਲੇਬਲ ਕਰਾ ਸਕਦੇ ਹੋ। ਬਿਲਕੁਲ ਜੀ, ਆਪਾਂ ਦਵਾਈ ਵੀ ਅਵੇਲੇਬਲ ਕਰਾ ਦਾਂਗੇ, ਬਾਕੀ ਜੇ ਕੋਈ ਸਾਨੂੰ ਇਹ ਕਹੇਗਾ ਕਿ ਉਹ ਨੈਚੁਰਲ ਜੜੀ ਬੂਟੀ ਹੀ ਖਾਣਾ ਚਾਹੁੰਦਾ, ਆਪਾਂ ਜੜੀ ਬੂਟੀ ਵੀ ਭੇਜ ਦੇਵਾਂਗੇ। ਅੱਛਾ, ਜੜੀ ਬੂਟੀ ਵੀ ਭੇਜ ਸਕਦੇ ਹੋ, ਅਤੇ ਜੜੀ ਬੂਟੀ ਦੀ ਪ੍ਰੋਬਲਮ ਜੀ? ਨਹੀਂ ਜੀ ਆਉਂਦੀ ਕੋਈ? ਨਹੀਂ ਜੀ, ਸਾਡੇ ਕੋਲ ਕਿਉਂਕਿ ਸਰਟੀਫਿਕੇਸ਼ਨਸ ਨੇ ਪ੍ਰੋਪਰ, ਉਹ ਫਿਰ ਆਪਾਂ ਭੇਜ ਪਾਉਂਦੇ ਹਾਂ ਉਸ ਕਰਕੇ। ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਡਾਕਟਰ ਸਾਹਿਬ, ਇੱਕ ਕਾਲ ਹੋਰ ਲੈ ਲੈਂਦੇ। ਮੈਂ ਆਪਾਂ ਪਹਿਲਾਂ ਵੀ ਆਪਣਾ ਸਵਾਲ ਹਜੇ ਵਿੱਚ ਹੀ ਹੈ ਜਿਹੜਾ ਆਪਣਾ ਗੱਲ ਸ਼ੁਰੂ ਕੀਤੀ ਸੀ ਆਪਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਸਰ, ਕੌਣ ਬੋਲਦਾ ਜੀ? ਹਾਂਜੀ, ਮੈਂ ਕੈਲੀਫੋਰਨੀਆ ਤੋਂ ਅਵਤਾਰ ਸਿੰਘ ਬੋਲਦਾ ਜੀ। ਜੀ ਅਵਤਾਰ ਸਿੰਘ ਜੀ, ਕੀ ਪੁੱਛਣਾ ਚਾਹੁੰਦੇ ਜੀ? ਹਾਂਜੀ ਡਾਕਟਰ ਸਾਹਿਬ ਨੂੰ ਪੁੱਛਣਾ ਸੀ ਵੀ ਮੇਰੇ ਹੱਥਾਂ 'ਚੋਂ ਅਤੇ ਪੈਰਾਂ 'ਚ ਸੇਕ ਨਿਕਲਦਾ ਕਦੇ ਕਦੇ ਜੀ, ਕਦੇ ਰਾਤ ਨੂੰ ਵੈਸੇ ਜ਼ਿਆਦਾ ਨਿਕਲਦਾ, ਦਿਨ 'ਚ ਨਹੀਂ ਇੰਨਾ ਮਹਿਸੂਸ ਹੁੰਦਾ, ਰਾਤ ਨੂੰ ਮਹਿਸੂਸ ਹੁੰਦਾ। ਜੀ ਡਾਕਟਰ ਸਾਹਿਬ, ਕੁਛ ਪੁੱਛਣਾ ਚਾਹੁੰਦੇ? ਅਵਤਾਰ ਜੀ, ਆਮ ਤੌਰ 'ਤੇ ਜਦੋਂ ਵੀ ਸਾਡੇ ਹੱਥਾਂ ਪੈਰਾਂ 'ਚੋਂ ਸੇਕ ਨਿਕਲਦਾ ਵੈ, ਇਹ ਨਿਊਰੋਪੈਥੀ ਦੀ ਨਿਸ਼ਾਨੀ ਹੁੰਦੀ ਹੈ। ਨਿਊਰੋਪੈਥੀ ਕਰਕੇ ਹੀ ਹਮੇਸ਼ਾ ਸੇਕ ਨਿਕਲਦਾ ਵੈ। ਇਹਦੇ 'ਚ ਤੁਸੀਂ ਉਹ ਸੇਕ ਨੂੰ ਘਟਾਉਣਾ ਚਾਹੁੰਦੇ ਹੋ ਅਤੇ ਆਯੁਰਵੇਦ 'ਚ ਕੁਛ ਪਿਸ਼ਟੀਆਂ ਆਉਂਦੀਆਂ ਨੇ, ਜ਼ਹਿਰ ਮੋਹਰਾ ਪਿਸ਼ਟੀ, ਅਕੀਕ ਪਿਸ਼ਟੀ, ਮੁਕਤਾ ਪਿਸ਼ਟੀ, ਇਹ ਪਿਸ਼ਟੀਆਂ ਲਿੱਤੀਆਂ ਜਾ ਸਕਦੀਆਂ ਨੇ। ਇਸ ਤੋਂ ਇਲਾਵਾ ਮੀਚਕਾਂ, ਜਿਹਦੀ ਮੈਂ ਅਕਸਰ ਗੱਲ ਕਰਦਾ ਵਾਂ, ਮੀਚਕਾਂ ਦਾ ਪਾਊਡਰ 2.5 ਗ੍ਰਾਮ ਸਵੇਰੇ, 2.5 ਗ੍ਰਾਮ ਸ਼ਾਮ, ਨਾਲ ਇਹ ਪਿਸ਼ਟੀਆਂ ਤੁਸੀਂ ਲਵੋ, ਹੈ ਨਿਊਰੋਪੈਥੀ। ਅਗਰ ਤੁਹਾਨੂੰ ਲੱਗੇ ਤੁਹਾਨੂੰ ਕੁਛ ਵੀ ਆਯੁਰਵੈਦਿਕ ਨਹੀਂ ਮਿਲ ਪਾ ਰਿਹਾ, ਤਾਂ ਜਿਹੜੇ ਨੋਰਮਲ ਨਿਊਰੋਟ੍ਰੋਪਿਕ ਵਿਟਾਮਿਨਸ ਆਉਂਦੇ ਨੇ, ਵਿਟਾਮਿਨ ਬੀ ਕੰਪਲੈਕਸ, ਵਿਟਾਮਿਨ B12, ਇਹ ਵੀ ਅਗਰ ਇਸਤੇਮਾਲ ਕੀਤੇ ਜਾਣ, ਜਿਹੜੇ ਕਿ ਹੁਣ ਸਟੋਰਸ ਅਵੇਲੇਬਲ ਨੇ US 'ਚ, ਤਾਂ ਉਹਦੇ ਨਾਲ ਵੀ ਤੁਹਾਡਾ ਹੱਥਾਂ ਪੈਰਾਂ 'ਚੋਂ ਸੇਕ ਕਾਫੀ ਘਟੇਗੀ। ਜੀ ਮਿਹਰਬਾਨੀ ਜੀ, ਅਵਤਾਰ ਸਿੰਘ ਜੀ, ਹੋਰ ਕੋਈ ਪੁੱਛਣਾ ਚਾਹੁੰਦੇ? ਨਹੀਂ ਡਾਕਟਰ ਸਾਹਿਬ, ਸਰ ਹੋਰ ਕੁਛ ਨਹੀਂ ਪੁੱਛਣਾ। ਮੈਂ ਇਹ ਸੀ, ਮੈਂ ਚੈੱਕ ਕਰਵਾਇਆ ਸੀ ਇੱਥੇ ਡਾਕਟਰ ਸਾਹਿਬ ਨੂੰ, ਉਹਨਾਂ ਨੇ ਮੈਨੂੰ ਕਿਹਾ ਸੀ B12 ਖਾਓ ਤੁਸੀਂ, B12 ਦੀ ਕਮੀ ਨਾਲ ਹੋ ਸਕਦਾ ਜੀ। ਅਤੇ ਉਹ ਮੈਂ ਕੁਛ ਦਿਨ ਲਿੱਤੇ ਆ, ਪਰ ਉਹਦੇ ਨਾਲ ਕੋਈ ਇੰਨਾ ਜ਼ਿਆਦਾ ਫਰਕ ਨਹੀਂ ਪਿਆ, ਮੈਂ ਹੁਣ ਡਾਕਟਰ ਸਾਹਿਬ ਪੁੱਛਣਾ ਚਾਹੁੰਦੀ ਸੀ ਵੀ ਹਾਂਜੀ ਕੋਈ ਹੈ ਘਰੇਲੂ ਨੁਸਖਾ ਜਾਂ ਕੋਈ ਮੈਡੀਸਨ? ਘਰੇਲੂ ਨੁਸਖਾ ਉਹਨਾਂ ਦੱਸਿਆ, ਸ਼ਾਇਦ ਤੁਸੀਂ ਟੀਵੀ 'ਤੇ ਸੁਣੋ ਜੀ, ਟੀਵੀ 'ਤੇ ਸੁਣੋ, ਡਾਕਟਰ ਸਾਹਿਬ ਦੁਆਰਾ ਦੱਸਦੇ ਨੇ ਟੀਵੀ 'ਤੇ, ਪਰ ਸ਼ਾਇਦ ਤੁਹਾਡੀ ਆਵਾਜ਼ ਡਾਕਟਰ ਸਾਹਿਬ ਇੱਥੇ ਫੋਨ ਦੇ ਜ਼ਰੀਏ ਘੱਟ ਜਾਂਦੀ ਹੈ। ਅਤੇ ਉਹਨਾਂ ਨੇ ਪੁੱਛਿਆ ਜੀ ਉਹ B12 ਉਹਨਾਂ ਨੇ ਲਏ ਆ, ਕੋਈ ਫਰਕ ਨਹੀਂ ਪਿਆ? ਬਿਲਕੁਲ, ਤੁਸੀਂ ਮੀਚਕਾਂ ਲਓ ਜੀ, ਉਸ ਕੇਸ 'ਚ 2.5 ਗ੍ਰਾਮ ਤੁਸੀਂ ਮੀਚਕਾਂ ਸਵੇਰੇ ਲੈਣੀਆਂ ਨੇ, 2.5 ਗ੍ਰਾਮ ਤੁਸੀਂ ਸ਼ਾਮੀ ਲੈਣੀਆਂ ਨੇ। ਸ਼ਿਲਾਜੀਤ, ਆਯੁਰਵੇਦ 'ਚ ਜਿਹੜਾ ਸ਼ਿਲਾਜੀਤ ਆਉਂਦਾ, ਜਿਹੜਾ ਆਪਾਂ ਅਕਸਰ ਦੇਖਦੇ ਹਾਂ ਕਿ ਯੂਥਫੁਲਨੈਸ ਵੀ ਇਹਨੂੰ ਕੋਰਲੇਟ ਕੀਤਾ ਜਾਂਦਾ ਵੈ, ਤੁਸੀਂ 1 ਦਿਨ ਛੱਡ ਕੇ 1 ਸ਼ਿਲਾਜੀਤ ਦਾ ਕੈਪਸੂਲ ਦੁੱਧ ਦੇ ਵਿੱਚ ਹਲਦੀ ਪਾ ਕੇ ਉਹਦੇ ਨਾਲ ਲਓ, ਤੁਸੀਂ ਦੇਖੋਗੇ ਮਹੀਨੇ ਕੁ ਤੀਕਰ ਤੁਹਾਡਾ ਹੈਲਥ ਪਰ ਸੋਨਾ ਬਹੁਤ ਘਟਾ ਦੇਗਾ ਸ਼ਿਲਾਜੀਤ। ਨਾਲ ਇਹਦੇ ਅਕੀਕ ਪਿਸ਼ਟੀ ਅਤੇ ਜ਼ਹਿਰ ਮੋਹਰਾ ਪਿਸ਼ਟੀ, ਹੋ ਸਕਦਾ ਤੁਹਾਨੂੰ US 'ਚ ਮਿਲਣ, ਹੋ ਸਕਦਾ ਨਹੀਂ ਮਿਲਣ, ਤੁਸੀਂ ਸੰਪਰਕ ਕਰ ਸਕਦੇ ਹੋ, ਸਾਡੀ ਜ਼ਿੰਮੇਵਾਰੀ ਆਪਾਂ ਅਵੇਲੇਬਲ ਕਰਵਾਵਾਂਗੇ, ਤੁਸੀਂ ਇਹ ਲਓ। ਜਨਰਲੀ ਮਹੀਨੇ ਕੁ ਦੇ ਅੰਦਰ ਨਾਲ ਫਰਕ ਪੈਣਾ ਸ਼ੁਰੂ ਹੋ ਜਾਂਦਾ, ਸਰੀਰ 'ਚ ਤਿਲ ਦੇ ਤੇਲ ਦੀ ਮਾਲਿਸ਼ ਜ਼ਰੂਰ ਕਰਿਆ ਕਰੋ, ਘੱਟੋ ਘੱਟ ਹਫ਼ਤੇ 'ਚ 1 ਦਿਨ। ਜੀ ਜੀ ਡਾਕਟਰ ਸਾਹਿਬ, ਅੱਛਾ ਮੁੱਕਦੀ ਗੱਲ ਤਾਂ ਇਹ ਹੈਗੀ ਜੀ, ਇੱਧਰ ਵੈਸੇ ਤਾਂ ਮਿਲ ਜਾਂਦੇ ਆ ਜੜੀਆਂ ਬੂਟੀਆਂ ਆ ਜਿਹੜੀਆਂ ਤੁਸੀਂ ਦੱਸਦੇ ਹੋ ਅਮਰੀਕਾ ਦੇ ਵਿੱਚ ਅਵੇਲੇਬਲ ਹੈਗੀਆਂ, ਮੈਨੂੰ ਲੱਗਦਾ ਕਈ ਜਿਹੜੀਆਂ ਇੰਡੀਆ 'ਚ ਵੀ ਨਹੀਂ ਮਿਲਦੀਆਂ ਉਹ ਵੀ ਇੱਥੇ ਮਿਲ ਜਾਂਦੀਆਂ, ਪਾਕਿਸਤਾਨ ਬੰਗਲਾਦੇਸ਼ 'ਚੋਂ ਆ ਜਾਂਦੀਆਂ, ਪਰ ਫਿਰ ਵੀ ਜਿਹੜਾ ਸੌਖਾ ਸੀ ਟਾਈਮ ਨਹੀਂ ਇੱਕ ਤਾਂ ਹੁੰਦਾ ਸਾਡੇ ਪੰਜਾਬੀਆਂ ਦੇ ਕੋਲ, ਅਤੇ ਇੱਕ ਫਿਰ ਇਹ ਹੁੰਦਾ ਵੀ ਥੋੜ੍ਹਾ ਜਿਹਾ ਉਹ ਔਖਾ ਲੱਗਦਾ ਮਿਹਨਤ ਕਰਨੀ, ਕਈ ਤਾਂ ਕਰ ਲੈਂਦੇ ਆ ਅਤੇ ਕਈ ਫਿਰ ਕਹਿੰਦੇ ਵੀ ਸਾਨੂੰ ਤੁਸੀਂ ਉਹਦੇ ਕੈਪਸੂਲ ਜਾਂ ਗੋਲੀਆਂ ਦਵਾਈਆਂ ਹੀ ਦੇ ਦਿਓ। ਸੋ ਮੈਂ ਦਰਸ਼ਕਾਂ ਨੂੰ ਬੇਨਤੀ ਕਰ ਦੇਵਾਂ ਵੀ ਸਕਰੀਨ 'ਤੇ ਡਾਕਟਰ ਸਾਹਿਬ ਦਾ ਨੰਬਰ ਆ ਰਿਹਾ, ਉਸ ਨੰਬਰ 'ਤੇ ਕਾਲ ਕਰਕੇ ਤੁਸੀਂ ਇਹਨਾਂ ਕੋਲੋਂ ਕੋਈ ਵੀ ਜੜੀ ਬੂਟੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਦਵਾਈ ਗੱਲ, ਪਹਿਲੀ ਤਾਂ ਸਲਾਹ ਵਾਲੀ ਗੱਲ ਹੈ, ਸਲਾਹ ਮਸ਼ਵਰਾ ਕਰ ਲਓ, ਉਦੋਂ ਬਾਅਦ ਦਵਾਈ ਦੀ ਗੱਲ ਹੈ, ਜੇ ਦਵਾਈ ਮੰਗਵਾਉਣੀ ਦਵਾਈ ਮੰਗਵਾ ਸਕਦੇ ਹੋ। ਅਤੇ ਨਿਊਯਾਰਕ ਦੇ ਵਿੱਚ ਵੀ ਇਹਨਾਂ ਦਾ ਆਫਿਸ ਹੈਗਾ, ਕੈਲੀਫੋਰਨੀਆ ਦੇ ਵਿੱਚ ਵੀ ਇਹਨਾਂ ਦੇ ਹੈਗਾ ਜੀ ਸਿਸਟਮ ਸਾਰਾ, ਆਫਿਸ ਕਿਤੇ ਵੀ ਦਵਾਈ ਤੁਹਾਨੂੰ ਭੇਜ ਸਕਦੇ ਨੇ। ਡਾਕਟਰ ਸਾਹਿਬ, ਸਾਨੂੰ ਬ੍ਰੇਕ ਲੈਣੀ ਪੈਗੀ ਜੀ, ਤੁਸੀਂ ਇਸੇ ਤਰ੍ਹਾਂ ਨਾਲ ਜੁੜੇ ਰਹੋ, ਆਪਣਾ ਹਜੇ ਜਿਹੜਾ ਉਹ ਵਿੱਚੇ ਰਹਿ ਗਿਆ, ਆਪਾਂ ਜਿਹੜੀ ਗੱਲ ਸ਼ੁਰੂ ਕੀਤੀ ਸੀ ਸਟੋਨ ਦਾ ਇਲਾਜ ਵਿੱਚ ਰਹਿ ਗਿਆ, ਉਹ ਆਪਾਂ ਚੇਤੇ ਨੇ ਦੁਬਾਰਾ ਬ੍ਰੇਕ ਤੋਂ ਬਾਅਦ ਸਾਡੇ ਦਰਸ਼ਕਾਂ ਨੂੰ ਦੱਸਣਾ। ਅਤੇ ਬਹੁਤ ਮਿਹਰਬਾਨੀ, ਤੁਸੀਂ ਇਸ ਤਰ੍ਹਾਂ ਨਾਲ ਜੁੜੇ ਰਹੋ ਜੀ। ਜੀ ਡਾਕਟਰ ਨਵਦੀਪ ਸ਼ਰਮਾ ਜੀ, ਜਿਹੜੇ ਕਿ ਵਰਲਡ ਰੀਨੋਨ ਇਹਦੇ ਹੈਗੇ ਨੇ ਆਯੁਰਵੇਦ ਦੇ, ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਵੱਡੀ ਪੜ੍ਹਾਈ ਕੀਤੀ ਇਹਨਾਂ ਨੇ, PhD ਕੀਤੀ ਹੋਈ ਹੈ ਆਯੁਰਵੇਦ ਦੇ ਵਿੱਚ, ਔਰ ਇਹ ਨਹੀਂ ਵੀ ਇੱਦਾਂ ਜਿੱਦਾਂ ਆਮ ਕਈ ਹੈਗੇ ਨੇ ਵੀ ਘਰਾਂ 'ਚ ਬੈਠੇ ਹੀ ਆਪਾਂ ਦਵਾਈ ਦਵੂਈ ਦੇ ਦਿੰਦੇ ਨੇ, ਜਿਹੜੀ ਤੁਸੀਂ ਕਰੀ ਹੈਗੀ ਆ ਦੇਸੀ ਓੜ ਪੋੜ, ਬਕਾਇਦਾ ਇਹਨਾਂ ਦੇ ਹੋਸਪਿਟਲ ਨੇ, ਬਕਾਇਦਾ ਇਹਨਾਂ ਦੇ ਕਾਲਜ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਲਗਭਗ 300 ਬ੍ਰਾਂਚਾਂ ਇਹਨਾਂ ਦੀਆਂ, ਡਾਕਟਰ ਨਵਦੀਪ ਸ਼ਰਮਾ ਦੀਆਂ ਹੈਗੀਆਂ ਆਪਣੇ। ਊਂ ਹੀ ਆਪਾਂ ਹਕੀਮ ਜਾਂ ਊਂ ਨਹੀਂ ਹੈਗੇ, ਪੂਰੇ ਪੜ੍ਹ ਲਿਖ ਕੇ ਇਹਨਾਂ ਨੇ ਇਸ ਖੇਤਰ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇੱਕ ਬ੍ਰੇਕ ਲੈਂਦੇ ਹਾਂ, ਤੁਸੀਂ ਵੀ ਕਾਲ ਕਰ ਲਓ ਕੋਈ ਵੀ ਤੁਹਾਡੇ ਦੇ ਦਿਮਾਗ ਦੇ ਵਿੱਚ ਸਵਾਲ ਹੈਗਾ, ਅਤੇ ਬ੍ਰੇਕ ਤੋਂ ਬਾਅਦ ਉਹ ਕਾਲਾਂ ਅਸੀਂ ਲਵਾਂਗੇ। ਦੇਖਦੇ ਰਹੋ ਜਸ ਪੰਜਾਬੀ।
ਤੁਸੀਂ ਕਾਲ ਕਰਕੇ ਕੋਈ ਵੀ ਗੱਲਬਾਤ ਸਵਾਲ ਹੈਗਾ ਕਰ ਸਕਦੇ ਹੋ। ਡਾਕਟਰ ਨਵਦੀਪ ਸ਼ਰਮਾ ਜੀ ਸਾਡੇ ਨਾਲ ਹੈਗੇ ਨੇ, ਛੋਟਾ ਸਵਾਲ ਰੱਖਿਓ। ਡਾਕਟਰ ਸਾਹਿਬ ਕਾਲ ਲੈ ਲਈਏ ਪਹਿਲਾਂ ਜੀ। ਜੀ ਡਾਕਟਰ ਸਾਹਿਬ ਆਵਾਜ਼ ਆ ਰਹੀ ਤੁਹਾਨੂੰ? ਜੀ ਜੀ ਜੱਗੀ ਜੀ ਵਿੱਚ ਆਵਾਜ਼ ਆ ਰਹੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਨਰ ਹੋ ਜੀ। 334 ਏਰੀਆ ਕੋਡ। ਸਤਿ ਸ਼੍ਰੀ ਅਕਾਲ ਜੱਗੀ ਭਾਅ ਜੀ। ਜੀ ਸਤਿ ਸ਼੍ਰੀ ਅਕਾਲ। ਤੁਸੀਂ ਆਪਣਾ ਨੰਬਰ ਦੇ ਸਕਦੇ ਹੋ ਟੀਵੀ ਤੇ? ਇਹ ਕਿਹਦਾ, ਮੇਰਾ ਕਿ ਡਾਕਟਰ ਸਾਹਿਬ ਦਾ? ਜੀ ਨਹੀਂ, ਤੁਹਾਡਾ। ਮੇਰਾ ਮੈਂ ਅਨਾਊਂਸ ਕਰਦਾ ਹੁੰਦਾ ਜੀ ਅਖੀਰ ਤੇ, 209-450-3362, ਸੌਖਾ ਯਾਦ ਕਰਨਾ। 209 ਏਰੀਆ ਕੋਡ ਹੈ, 450-3362। ਓਕੇ ਜੀ, ਥੈਂਕ ਯੂ ਜੀ। ਡਾਕਟਰ ਸਾਹਿਬ ਕੋ ਕੋਈ ਸਵਾਲ ਕਰਨਾ ਚਾਹੋ ਤਾਂ ਕਰ ਸਕਦੇ ਹੋ। ਚਲੋ, ਮਿਹਰਬਾਨੀ ਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਅਤੇ ਜੀ ਡਾਕਟਰ ਸਾਹਿਬ, ਅਸੀਂ ਗੱਲ ਕਰ ਰਹੇ ਸੀ ਸਟੋਨ ਦੀ, ਕਿਡਨੀ ਸਟੋਨ ਦੀ ਗੱਲ ਤੁਸੀਂ ਦੱਸੇ ਸੀ ਬਹੁਤ ਸਾਰੇ, ਬਈ ਜਿਹੜੇ ਕਾਰਨ ਹੈਗੇ ਉਹ ਆਪਾਂ ਦੱਸੇ ਸੀਗੇ, ਅਤੇ ਇਲਾਜ ਦੀ ਗੱਲ ਕਿਹੜੀ ਸੀ, ਹੋ ਰਿਹਾ ਕਿ ਸੀ ਵਿੱਚ ਫਿਰ ਕਾਲਰ ਆ ਗਏ ਸੀਗੇ? ਹਾਂਜੀ ਬਿਲਕੁਲ, ਆਪਾਂ ਇਲਾਜ ਵੱਲ ਵੀ ਆਉਂਦੇ ਜੀ। ਡਾਇਟ 'ਚ ਦੋ ਤਿੰਨ ਚੀਜ਼ਾਂ ਮੈਂ ਦੱਸਣਾ ਚਾਹਾਂਗਾ ਜਿਹੜੀਆਂ ਰਹਿ ਗਈਆਂ ਸੀ ਗੱਲ 'ਚ ਜੀ। ਇੱਕ, ਜੇ ਤੁਹਾਨੂੰ ਸਟੋਨ ਜ਼ਿਆਦਾ ਪਾਉਂਦੇ ਨੇ, ਕੁਛ ਐਸੀਆਂ ਡਾਇਟਸ ਨੇ ਜਿਹਨਾਂ ਨੂੰ ਥੋੜ੍ਹਾ ਅਵੋਇਡ ਕਰਨਾ ਚਾਹੀਦਾ ਵਾ। ਅੱਛਾ ਜੀ। ਪਾਲਕ, ਆਪਾਂ ਆਮ ਤੌਰ 'ਤੇ ਕਹਿ ਦਿੰਦੇ ਕਿ ਪਾਲਕ ਬਹੁਤ ਚੰਗੀ ਹੈ, ਹੈ ਚੰਗੀ, ਲੇਕਿਨ ਅਗਰ ਕਿਸੇ ਦਾ ਸਟੋਨ ਪਾਉਂਦੇ ਨੇ ਤਾਂ ਉਹਦੇ ਵਾਸਤੇ ਚੰਗੀ ਨਹੀਂ ਹੈ। ਕਾਜੂ, ਕਾਜੂ ਅਤੇ ਬਾਕੀ ਵੀ ਜਿਹੜੇ ਬਦਾਮ ਤੋਂ ਇਲਾਵਾ ਬਾਕੀ ਜਿੰਨੇ ਵੀ ਨਟਸ ਨੇ, ਇਹ ਸਾਰੇ ਸਾਰੇ ਨਟਸ ਜਿਹੜੇ ਨੇ ਇਹ ਔਗਜ਼ਲੇਟ 'ਚ ਬੜੇ ਰਿਚ ਹੁੰਦੇ ਨੇ, ਔਰ ਔਗਜ਼ਲੇਟ ਜਿਹੜੇ ਨੇ ਉਹ ਕੈਲਸ਼ੀਅਮ ਔਗਜ਼ਲੇਟ ਦੇ ਸਟੋਨ ਬਣਾਉਂਦੇ ਨੇ। ਇਸੇ ਕਰਕੇ ਅਗਰ ਤੁਹਾਨੂੰ ਸਟੋਨ ਜ਼ਿਆਦਾ ਨੇ ਤਾਂ ਕਾਜੂ ਅਤੇ ਜਿਹੜੇ ਦੂਸਰੇ ਨਟਸ ਨੇ ਉਹ ਅਵੋਇਡ ਕਰਨੇ ਨੇ। ਹਾਂ, ਬਦਾਮ ਜਿਹੜੇ ਨੇ ਤੁਸੀਂ ਖਾ ਸਕਦੇ ਹੋ। ਚੋਕਲੇਟ ਹਰ ਕੋਈ ਪਸੰਦ ਕਰਦਾ ਮੋਸਟਲੀ, ਚੋਕਲੇਟ ਵੀ ਜੇਕਰ ਸਟੋਨ ਜ਼ਿਆਦਾ ਬਣ ਰਹੇ ਆ ਜੀ ਤਾਂ ਚੋਕਲੇਟ ਸਟੋਨਸ ਨੂੰ ਵਧਾਏਗੀ, ਚੋਕਲੇਟ ਜਿਹੜੀ ਆ ਅਵੋਇਡ ਕਰਕੇ। ਔਰ ਚਾਹ ਜਿਹੜੀ ਕਿ ਆਪਾਂ ਸਾਰੇ ਪੀਂਦੇ ਹਾਂ, ਹੁਣ ਤਾਂ ਨਿਆਣਿਆਂ ਨੇ ਚਾਹ ਜਿਹੜੀ ਹੈ, ਅਗਰ ਸਟੋਨ ਜ਼ਿਆਦਾ ਬਣਦੇ ਨੇ ਤਾਂ ਚਾਹ ਥੋੜ੍ਹੀ ਜਿਹੜੀ ਹੈ ਉਹ ਘਟਾਉਣੀ ਪਏਗੀ, ਕਿਉਂਕਿ ਇਹ ਉਹ ਚੀਜ਼ਾਂ ਨੇ ਜਿਹੜੀਆਂ ਸਟੋਨਸ ਨੂੰ ਵਧਾਉਂਦੀਆਂ ਨੇ, ਉਹਨਾਂ ਦਾ ਸਾਈਜ਼ ਇਨਕਰੀਜ਼ ਕਰਦੀਆਂ ਨੇ। ਹੋਰ ਜੀ, ਨਿਆਣਿਆਂ ਨੇ ਘਰਦਿਆਂ ਨੂੰ ਮੰਗਣ ਲੈ ਪੈਣੀ ਚੋਕਲੇਟ, ਦੇਖੋ ਡਾਕਟਰ ਸਾਹਿਬ ਨੇ ਕਿਹਾ ਵੀ ਚੋਕਲੇਟ ਵੱਧ ਖਾਣੀ ਚਾਹੀਦੀ ਹੈ। ਨਹੀਂ ਨਹੀਂ, ਚੋਕਲੇਟ ਨਾਲ ਵਧਾ ਸਟੋਨ ਬਣਨੇ ਨੇ, ਇਹ ਚੀਜ਼ਾਂ ਉਹਨੇ ਜਿਹੜੀਆਂ ਬਣਨੇ ਐਡ ਕਰਨੀਆਂ। ਹਾਂਜੀ, ਚੋਕਲੇਟ ਤੇ ਕਾਜੂ ਵਗੈਰਾ ਤੇ ਚਾਹ ਜ਼ਿਆਦਾ ਪੀਂਦਾ ਬੰਦਾ? ਬਿਲਕੁਲ, ਜੇ ਉਹ ਚਾਹ ਇਹ ਚੀਜ਼ਾਂ ਜੇ ਕੋਈ ਬੰਦਾ ਲਵੇਗਾ ਤੇ ਉਹਦੇ ਨਾਲ ਉਹਦੇ ਜਿਹੜੇ ਸਟੋਨਸ ਨੇ ਉਹ ਵੱਧ ਜਾਣਗੇ, ਸਟੋਨਸ ਜਿਹੜੇ ਨੇ ਵੱਡੇ ਹੋਏਗਾ ਸਾਈਜ਼ ਉਹਨਾਂ ਦਾ। ਬਦਾਮ ਜਿਹੜੇ ਨੇ ਉਹ ਨਹੀਂ, ਬਦਾਮ ਜਿਹੜੇ ਨੇ ਉਹ ਘਟਾਉਂਦੇ ਨੇ। ਛੱਲੀ ਦੇ ਵਾਲ, ਹੁਣ ਆਪਾਂ ਜਦੋਂ ਕੌਨ ਲੈਂਦੇ ਹਾਂ, ਅੱਗੇ ਛੱਲੀ ਦੇ ਜਿਹੜੇ ਵਾਲ ਹੁੰਦੇ ਨੇ ਕੌਨ ਸਿਲ ਉਹਨੂੰ ਕਹਿੰਦੇ ਨੇ, ਉਹਦਾ ਕਾੜਾ ਅਗਰ ਕੋਈ ਪੀਏ ਉਹਦੇ ਨਾਲ ਜਿਹੜੇ ਨੇ ਸਟੋਨ ਜਿਹੜੇ ਨੇ ਉਹ ਘਟਦੇ ਨੇ। ਅੱਛਾ ਜੀ, ਇਹ ਤਾਂ ਆਮ ਇੱਧਰ ਵੀ ਛੱਲੀ ਅਤੇ ਆਰਾਮ ਇੱਧਰ ਮਿਲ ਜਾਂਦੀ ਸਟੋਰਾਂ ਦੇ ਉੱਪਰ, ਛੱਲੀ ਪੈਕ ਕੀਤੀ ਹੋਈ ਪੂਰੀ ਵਧੀਆ ਵਾਲ ਹੁੰਦੇ ਉਹਦੇ, ਛਿੱਲ ਕੇ ਆਰਾਮ ਨਾਲ ਉਹਨੂੰ ਹਰੀ ਹਰੀ ਜਿਹੜੀ ਹੁੰਦੀ ਅਤੇ ਪੀ ਸਕਦੇ। ਬਸ ਬਸ ਬਸ, ਜੇ ਉਹਦੇ ਵਾਲ ਮਿਲ ਜਾਂਦੇ ਨੇ ਛੱਲੀ ਤਾਂ ਉਹਦਾ ਕਾੜਾ ਤਾਂ ਬਹੁਤ ਹੀ ਵਧੀਆ ਸਟੋਨ ਤੋੜਨ ਵਾਸਤੇ ਜੀ। ਅਤੇ ਅਸੀਂ ਦੂਜੇ ਹਾਂਜੀ, ਹੋਰ ਇਹਦੇ ਬਾਰੇ ਹੋਰ ਕੁਛ ਦੱਸਣਾ ਚਾਹੁੰਦੇ ਤੁਸੀਂ ਆਪਣੇ? ਕੁਲਥ ਦੀ ਦਾਲ ਜੀ, ਕੁਲਥ ਦੀ ਦਾਲ ਵੀ ਇੱਕ ਐਸੀ ਚੀਜ਼ ਹੈ ਜਿਹੜੀ ਕਿ ਬੰਦਾ ਲੈ ਸਕਦਾ ਵਾ, ਔਰ ਉਹ ਵੀ ਸਟੋਨ ਉਹਦੇ ਨਾਲ ਟੁੱਟਦੇ ਨੇ। ਔਰ ਅਕਸਰ ਪੇਸ਼ੈਂਟਸ ਜਦੋਂ ਮੈਨੂੰ ਅਪਰੋਚ ਕਰਦੇ ਨੇ ਉਹ ਪੁੱਛਦੇ ਨੇ ਕਿ ਸਾਨੂੰ ਡਾਕਟਰਸ ਨੇ ਸਰਜਰੀ ਕਹੀ ਹੈ ਸਟੋਨ 'ਚ, ਆਪਾਂ ਕਰਵਾਈਏ ਜਾਂ ਇਹ ਨਿਕਲ ਜਾਏਗਾ ਦਵਾਈਆਂ। ਮੈਂ ਹਮੇਸ਼ਾ ਹੀ ਉਹਨਾਂ ਨੂੰ ਕਹਿੰਦਾ ਵਾਂ ਕਿ ਸਟੋਨ, ਖਾਸ ਤੌਰ 'ਤੇ ਕਿਡਨੀ ਸਟੋਨ, ਇੱਕ ਐਸੀ ਚੀਜ਼ ਹੈ ਜਿਹੜੀ ਕਿ ਬਹੁਤ ਹੀ ਵਧੀਆ ਨਿਕਲ ਜਾਂਦੀ ਹੈ ਆਯੁਰਵੇਦ ਦੇ ਨਾਲ। ਅੱਛਾ ਜੀ, ਆਯੁਰਵੇਦ ਦੀ ਮਦਦ ਨਾਲ ਸਟੋਨ ਬਹੁਤ ਮਾਲਕ ਦੀ ਨਾਲ ਜਲਦੀ ਨਿਕਲਦੇ ਨੇ, ਪੇਨਫੁਲ ਸਟੋਨ ਸਗੋਂ ਜ਼ਿਆਦਾ ਜਲਦੀ ਨਿਕਲ ਜਾਂਦੇ ਨੇ। ਨੋਨ ਪੇਨਫੁਲ 'ਚ, ਅਗਰ ਉਹ ਨੋਨ ਪੇਨਫੁਲ ਸਟੋਨ ਹੈ, ਪੇਨਫੁਲ ਵਾਲੇ ਨਾਲੋਂ ਥੋੜ੍ਹਾ ਜਿਹਾ ਵੱਧ ਸਮਾਂ ਲੱਗਦਾ, ਲੇਕਿਨ ਸਟੋਨ ਜਿਹੜੇ ਨੇ ਉਹ ਪ੍ਰੋਪਰ ਆਯੁਰਵੇਦ ਦੇ ਨਾਲ ਨਿਕਲਦੇ। ਜੀ ਡਾਕਟਰ ਸਾਹਿਬ, ਤੁਹਾਡੀ ਫੋਟੋ ਸਟਿਲ ਆ ਗਏ, ਮੇਰੇ ਖਿਆਲ ਕਾਲ ਆ ਗਈ ਹੁਣੀ ਵਿੱਚ ਕੋਈ। ਡਾਕਟਰ ਸਾਹਿਬ ਤੁਹਾਡੇ ਸਟਿਲ ਹੋ ਜਾਂਦਾ ਜੀ, ਇਹ ਫ੍ਰੀਜ਼ ਹੋ ਜਾਂਦਾ ਵੀਡੀਓ, ਕੋਈ ਪ੍ਰੋਬਲਮ, ਕਾਲ ਆ ਰਹੀ ਜਾਂ ਕੀ ਹੋ ਰਿਹਾ ਜੀ? ਤੁਹਾਡੀ ਵੀਡੀਓ ਫ੍ਰੀਜ਼ ਹੋ ਰਹੀ ਡਾਕਟਰ ਸਾਹਿਬ, ਕੀ ਗੱਲ? ਇੰਟਰਨੈਟ ਦੀ ਕੁਆਲਿਟੀ ਘੱਟ ਆ ਰਹੀ ਹੈ ਜੀ ਤੁਹਾਨੂੰ? ਆਵਾਜ਼ ਆ ਰਹੀ ਹੈ ਜੀ, ਤੁਹਾਡੀ ਵੀਡੀਓ ਜਿਹੜੀ ਆ ਉਹ ਵੀ ਫ੍ਰੀਜ਼ ਹੋ ਰਹੀ ਵਿੱਚ, ਅਤੇ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਣਾ ਪਏਗਾ ਆਪਾਂ ਨੂੰ। ਅਤੇ ਹਾਂ, ਵੀਡੀਓ ਫ੍ਰੀਜ਼ ਹੋ ਰਹੀ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਾਹਿਬ ਨੂੰ ਪੁੱਛਣਾ ਸੀ ਪਾਣੀ ਵੱਧ ਪੀਣਾ ਜਾਂ ਘੱਟ ਪੀਣਾ ਵੀ ਕੋਈ ਇਹਦੇ ਵਿੱਚ ਇਫੈਕਟ ਹੈਗਾ ਜੀ ਕਿਡਨੀ ਸਟੋਨ ਲਈ? ਜੀ, ਪਾਣੀ ਕਹਿੰਦੇ ਵੀ ਕਈ, ਵਾਕਈ ਬਹੁਤ ਵਧੀਆ ਗੱਲ ਹੈਗੀ, ਹੁਣ ਕਈ ਪਾਣੀ ਸੱਚੀ ਬਹੁਤ ਪੀਂਦੇ ਆ ਡਾਕਟਰ ਸਾਹਿਬ, ਘੱਟ ਪੀਣ ਨਾਲੇ ਹੁੰਦੀ ਹੈਗੀ ਹੈ, ਆਪਾਂ ਗੱਲ ਕਰ ਰਹੇ ਸੀਗੇ ਸਟੋਨ ਦੀ। ਬਿਲਕੁਲ ਜੀ ਬਿਲਕੁਲ, ਅਗਰ ਆਪਾਂ ਪਾਣੀ ਵੱਧ ਪੀ ਰਹੇ ਹਾਂ ਜੀ ਤੇ ਸਾਡੀ ਅਗਰ ਫੈਮਿਲੀ ਹਿਸਟਰੀ ਵੀ ਹੈ ਸਟੋਨਸ ਦੀ, ਸਟੋਨਸ ਬਣਦੇ ਨੇ ਸਾਡੀ ਫੈਮਿਲੀ 'ਚ ਲੋਕਾਂ ਨੂੰ, ਜਾਂ ਸਾਨੂੰ ਵੀ ਅੱਗੇ ਅਗਰ ਸਟੋਨ ਰਿਹਾ ਹੋਵੇ, ਪਾਣੀ ਵੱਧ ਪੀਣ ਦੇ ਨਾਲ ਸਾਨੂੰ ਦਵਾਈ ਵੀ ਨਹੀਂ ਕੱਲ੍ਹ ਨੂੰ ਕੋਈ ਖਾਣੀ ਪਏਗੀ, ਸਟੋਨ ਬਣੇਗਾ ਹੀ ਨਹੀਂ।
ਨਹੀਂ ਜੇ ਕਿਉਂਕਿ ਜਿਹੜਾ ਕਈ ਮੈਂ ਐਕਸੈਸਿਵ ਸਾਲਟ ਹੈ ਨਿਕਲ ਜਾਏ। ਸੌਰੀ ਡਾਕਟਰ ਸਾਹਿਬ, ਮੈਂ ਵੈਸੇ ਤਾਂ ਦੱਸਦਾ, ਚਲੋ ਆਦਤ ਹੈਗੀ ਵੀ ਜਿੱਦਾਂ ਮੇਰੀ ਵੀ ਜਾਂ ਥੋੜ੍ਹੀ ਬਹੁਤ ਇਹ ਆਦਤ ਹੈਗੀ, ਬਾਕੀ ਕਈ ਲੋਕਾਂ ਨੇ ਦੇਖੀ ਵੀ ਉਹ ਪਾਣੀ ਦੀ ਵੱਡੀ ਜਿਹੜੀ 1.5 ਲੀਟਰ 2 ਲੀਟਰ ਵਾਲੀ ਬੋਟਲ ਜੇਕਰ ਪਈ ਆ ਤਾਂ ਉਹ ਇੱਕ ਵਾਰੀ ਪੀਤੀ ਸ਼ੁਰੂ ਕੀਤੀ ਪੀ ਕੇ ਖਤਮ ਕਰਨਾ, ਮੁੜ ਕੇ ਭਰ ਕੇ ਫਿਰ ਰੱਖ ਲੈਣੀ। ਕੋਈ ਮਤਲਬ ਜੇ ਐਕਸੈਸ ਤੋਂ ਵੀ ਜ਼ਿਆਦਾ ਕੋਈ ਪਾਣੀ ਪੀਂਦਾ, ਤੁਸੀਂ 2-3 ਲੀਟਰ ਦੀ ਗੱਲ ਕਰਦੇ, ਜੇ ਕੋਈ 5-7 ਲੀਟਰ ਪੀਂਦਾ, ਦੁੱਗਣਾ ਤਿੱਗਣਾ ਪੀਂਦਾ, ਉਹਦੇ ਵਾਸਤੇ ਕੀ ਕਹਿਣਾ ਤੁਹਾਡਾ? ਦੇਖੋ ਜੇ ਤੇ ਆਪਾਂ ਰੂਟੀਨ 'ਚ ਪਾਣੀ ਘੱਟ ਪੀ ਰਹੇ ਹਾਂ, ਕਿਸੇ ਇੱਕ ਦਿਨ ਬਹੁਤ ਜ਼ਿਆਦਾ ਪੀ ਲੈਂਦੇ ਹਾਂ, ਉਹ ਇੱਕ ਅਲੱਗ ਚੀਜ਼ ਹੈ। ਅਗਰ ਸਾਨੂੰ ਆਦਤ ਹੈ ਔਰ ਆਪਾਂ ਰੋਜ਼ ਹੀ 4, 5, 6, even 7 ਲੀਟਰ ਵੀ ਪਾਣੀ ਪੀ ਰਹੇ ਹਾਂ, ਤਾਂ ਪਾਣੀ ਤੋਂ ਵੱਧ ਡੀਆਕਸੀਡੈਂਟ ਕੋਈ ਨਹੀਂ ਹੈ। ਅੱਛਾ ਜੀ। ਬੋਡੀ ਨੂੰ ਪੂਰਾ ਉਹਨੇ ਸਾਫ਼ ਕਰਦੇ ਹੋਏ ਜਾਣਾ ਹੈ, ਜਿੰਨੀ ਸਾਡੀ ਬੋਡੀ ਦੀਆਂ ਟੌਕਸਿਨਸ ਨੇ ਉਹਨਾਂ ਨੂੰ ਉਨਾ ਹੀ ਵਧੀਆ ਰਿਲੀਜ਼ ਕਰ ਦੇਣਾ। ਇਸ ਤਰ੍ਹਾਂ ਆਪਾਂ ਅਗਰ ਅੱਜ ਇੱਕ ਗੱਡੀ ਵੀ ਸਾਫ਼ ਕਰਨੀ ਹੈ, ਅਗਰ ਪ੍ਰੈਸ਼ਰ ਨਾਲ ਉਹਦੇ ਉੱਪਰ ਪਾਣੀ ਪਾਵਾਂਗੇ ਤਾਂ ਸਾਰਾ ਡਸਟ ਘੱਟ ਜਾਏਗਾ। ਜੀ, ਐਸੇ ਤਰੀਕੇ ਦੇ ਨਾਲ ਜਦੋਂ ਸਾਡੇ ਸਰੀਰ ਦੇ ਅੰਦਰੋਂ ਪਾਣੀ ਇੱਕ ਅੱਛੀ ਕੁਆਂਟਿਟੀ 'ਚ ਆਪਾਂ ਲਿੱਤਾ ਹੁੰਦਾ ਵਾ, ਸਾਰੀਆਂ ਟੌਕਸਿਨਸ ਨੂੰ ਉਹ ਨਿਕਾਲਦਾ ਹੋਇਆ ਜਾਂਦਾ ਵਾ, ਕੌਨਸਟੀਪੇਸ਼ਨ ਦੀ ਰਹਿੰਦੀ ਹੈ ਐਸੇ ਬੰਦੇ ਨੂੰ ਜਿਹੜਾ ਬੰਦਾ ਖੁੱਲ੍ਹ ਕੇ ਪਾਣੀ ਪੀਂਦਾ। ਅੱਛਾ, ਪਾਣੀ ਦਾ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੂੰ ਫਾਇਦਾ ਜੀ? ਜੇ ਪਾਣੀ ਪੀਂਦੇ ਆਪਾਂ ਹੋਰ ਕਿਹੜੀਆਂ ਬਿਮਾਰੀਆਂ ਨੂੰ ਨਹੀਂ ਹੁੰਦੀਆਂ ਜਾਣੀ ਕਿ? ਦੇਖੋ ਜੱਗੀ ਜੀ, ਨੋਰਮਲ ਬਿਮਾਰੀਆਂ ਦੀ ਆਪਾਂ ਗੱਲ ਕਰੀਏ ਤੇ ਪਾਣੀ ਇਫੈਕਟਿਵਲੀ, ਅਗਰ ਕਿਸੇ ਨੂੰ ਹਾਰਟ ਪ੍ਰੋਬਲਮ ਹੈ ਉਹਦੇ ਚ ਡੈਫੀਨੇਟਲੀ, ਔਰ ਅਗਰ ਕਿਸੇ ਦੀ ਕਿਡਨੀ ਚੋਂ ਯੂਰਿਨ ਘੱਟ ਆ ਰਿਹਾ ਤੇ ਉਹਨੂੰ ਘੱਟ ਪਾਣੀ ਪੀਣ ਦੀ ਲੋੜ ਹੈ। ਅਦਰਵਾਈਜ਼ ਜਨਰਲੀ ਅਗਰ ਆਪਾਂ ਪਾਣੀ ਪੀ ਰਹੇ ਹਾਂ, ਪਾਣੀ ਹਰ ਡਿਜ਼ੀਜ਼ 'ਚ ਫਾਇਦਾ ਕਰਦਾ, ਔਰ ਉਹਦੇ 'ਚ ਵੀ ਅਗਰ ਆਪਾਂ ਪਾਣੀ ਵਿੱਚ ਗਰਮ ਪੀ ਰਹੇ ਹਾਂ ਤਾਂ ਉਸ ਤੋਂ ਵੀ ਵੱਡੀ ਚੀਜ਼ ਹੈ। ਜੀ, ਅਤੇ ਕਾਲਾਂ ਲੈ ਲੈਣੇ ਜੀ ਇੱਕ ਦੋ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹਾਂਜੀ ਜੱਗੀ ਭਾਜੀ, ਮੈਂ ਸੁਰਿੰਦਰ ਸਿੰਘ ਬੋਲਦਾ ਬਰੁਕਫੀਲਡ ਤੋਂ। ਜੀ ਸੁਰਿੰਦਰ ਸਿੰਘ ਜੀ, ਹਾਂਜੀ, ਕੀ ਟੇਸਟ ਆਫ ਇੰਡੀਆ ਤੋਂ? ਵਾਹ ਜੀ ਵਾਹ, ਕੀ ਹਾਲ ਚਾਲ ਹੈ ਜੀ? ਹਾਂ ਠੀਕ ਹੈ ਠੀਕ ਹੈ ਜੀ। ਵਾਹ ਜੀ ਵਾਹ, ਵਾਹ ਜੀ, ਚਲੋ ਵਧੀਆ ਜੀ, ਦਰਸ਼ਨ ਮੇਲੇ ਕਰਾਂਗੇ ਫਿਰ ਤੁਹਾਡੇ। ਤੇ ਕੀ ਡਾਕਟਰ ਸਾਹਿਬ ਨੂੰ ਕੀ ਪੁੱਛਣਾ ਚਾਹੁੰਦੇ ਜੀ? ਮੜਾ ਹੋਲਡ ਰੱਖਿਓ, ਇੱਕ ਮਿੰਟ ਕਾਲ ਹੋਲਡ ਕਰ। ਹਾਂਜੀ, ਕੀ ਪੁੱਛਣਾ ਚਾਹੁੰਦੇ ਡਾਕਟਰ ਸਾਹਿਬ ਨੂੰ? ਹੈਲੋ ਜੀ, ਟੀਵੀ ਦੀ ਆਵਾਜ਼ ਘੱਟ ਕਰਕੇ ਗੱਲ ਕਰੋ ਜੀ, ਸੁਰਿੰਦਰ ਸਿੰਘ ਜੀ। ਅੱਛਾ ਜੀ, ਹਾਂਜੀ ਮੈਂ ਕੌਨਸਟੀਪੇਸ਼ਨ ਬਾਰੇ ਪੁੱਛਣਾ ਹੋਇਆ, ਕੌਨਸਟੀਪੇਸ਼ਨ ਬਹੁਤ ਰਹਿੰਦੀ ਆ ਜੀ, ਤੇ ਇਹ ਡਾਕਟਰ ਸਾਹਿਬ ਕੁਝ ਪੁੱਛਣਾ ਚਾਹੁੰਦੇ? ਜੀ ਜੀ, ਹਾਂ ਸੁਣੋ ਜੀ ਟੀਵੀ ਤੇ ਤੁਸੀਂ। ਹਾਂਜੀ ਵਾਹ, ਆਪਣਾ ਹਾਂਜੀ ਡਾਕਟਰ ਸਾਹਿਬ, ਇਹਦਾ ਵੈਸੇ ਆਪਾਂ ਦੱਸਿਆ। ਦੇਖੋ, ਕੌਨਸਟੀਪੇਸ਼ਨ ਵਾਸਤੇ ਪਾਣੀ ਦੀ ਆਪਾਂ ਗੱਲ ਕਰ ਹੀ ਰਹੇ ਹਾਂ, ਪਾਣੀ ਖੁੱਲਾ ਪੀਣਾ ਚਾਹੀਦਾ ਵੈ। ਮੈਂ ਉਮੀਦ ਕਰਦਾ ਕਿ ਨੋਰਮਲ ਚੀਜ਼ਾਂ ਜਿਸ ਤਰ੍ਹਾਂ ਤ੍ਰਿਫਲਾ ਹੋ ਗਿਆ, ਇਸਬਗੋਲ ਹੋ ਗਿਆ, ਇਹ ਚੀਜ਼ਾਂ ਤੁਸੀਂ ਆਮ ਇਸਤੇਮਾਲ ਕਰਕੇ ਦੇਖ ਲਈਆਂ ਹੋਣਗੀਆਂ। ਜੀ, ਮੈਂ ਬੇਨਤੀ ਕਰਦਾ ਵੀ ਤੁਸੀਂ ਡਾਕਟਰ ਸਾਹਿਬ ਨੂੰ ਕਾਲ ਕਰ ਲਓ ਜੀ ਨੰਬਰ 'ਤੇ, ਜਾਂ ਤੁਹਾਨੂੰ ਇਹਨਾਂ ਨੂੰ ਕਾਲ ਆ ਜਾਏਗੀ, ਕਿਉਂਕਿ ਕਾਲਾਂ ਹੋਰ ਲੈ ਲਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ। ਜੀ, ਕੌਣ ਬੋਲਦੇ ਜੀ? ਮੈਂ ਨਰਿੰਦਰ ਸਿੰਘ ਬੋਲਦਾ ਕੈਲੀਫੋਰਨੀਆ ਤੋਂ। ਜੀ ਨਰਿੰਦਰ ਸਿੰਘ ਜੀ, ਹਾਂਜੀ ਹਾਂਜੀ, ਮੈਨੂੰ ਨਾ ਜਿੰਨੇ ਕੁਛ ਖਾਣਾ ਡਕਾਰ ਬੜੇ ਆਉਂਦੇ ਆ। ਅੱਛਾ ਜੀ, ਡਕਾਰ। ਹਾਂਜੀ ਡਾਕਟਰ ਸਾਹਿਬ, ਕੁਛ ਪੁੱਛਣਾ ਚਾਹੁੰਦੇ? ਹਾਂਜੀ, ਜਦੋਂ ਵੀ ਆਪਾਂ ਡਕਾਰ ਦੀ ਟੀਵੀ ਤੇ ਸੁਣੋ ਜੀ, ਟੀਵੀ ਤੇ ਤੁਸੀਂ ਆਪਣਾ ਜਵਾਬ ਸੁਣੋ, ਇੱਥੇ ਆਵਾਜ਼ ਤੁਹਾਨੂੰ ਡਾਕਟਰ ਸਾਹਿਬ ਦੀ ਆਉਣੀ ਨਹੀਂ। ਡਕਾਰ ਆਉਂਦੇ ਨੇ, ਡਕਾਰ ਕਿਸ ਤਰ੍ਹਾਂ ਦੇ ਆਉਣੇ ਦੱਸ ਦਿਓ, ਕਿਸ ਤਰ੍ਹਾਂ ਆਉਂਦੇ ਨੇ, ਰੋਟੀ ਖਾਣ ਤੋਂ ਬਾਅਦ ਜਾਂ ਨਹੀਂ, ਇੱਦਾਂ ਦਾ ਕੋਈ ਸਵਾਲ ਹੋਰ ਕੁਛ ਅੱਗੇ ਦੱਸਣਾ ਚਾਹੁੰਦੇ? ਹਾਂਜੀ, ਰੋਟੀ ਖਾਣ ਤੋਂ ਬਾਅਦ ਵੀ। ਜੀ ਠੀਕ ਹੈ ਜੀ, ਸੁਣੋ ਜੀ ਟੀਵੀ ਤੇ। ਹਾਂਜੀ, ਬੇਸਿਕਲੀ ਆਪਾਂ ਡਕਾਰਾਂ ਨੂੰ ਐਕਸੈਸਿਵਲੀ ਉਹਦਾ ਵਰਤ ਕਰਨੇ ਆ ਜੀ ਆਯੁਰਵੇਦ 'ਚ। ਇਹਦੇ 'ਚ ਵਾਯੂ ਜਿਹੜੀ ਹੈ, ਆਮ ਤੌਰ 'ਤੇ ਦੇਖੋ ਵਾਯੂ ਨੂੰ ਸਾਡੇ ਉੱਪਰੋਂ ਥੱਲੇ ਵੱਲ ਨੂੰ ਜਾਣਾ ਚਾਹੀਦਾ ਵਾ, ਜਿਹਨੂੰ ਕਹਿੰਦੇ ਵਾਯੂ ਅਨਲੋਮਨ। ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਜੀ ਭੁੰਨਿਆ ਹੋਇਆ ਜੀਰਾ। ਅੱਛਾ ਜੀ, ਤੇ ਜੇ ਤੁਹਾਨੂੰ ਥੋੜੀ ਨਿਸ਼ਾਦਰ ਮਿਲ ਜਾਵੇ, ਨਿਸ਼ਾਦਰ ਤੇ ਬਹੁਤ ਵਧੀਆ, ਜੀਰੇ ਨੂੰ ਭੁੰਨ ਲਵੋ। ਔਰ ਜੀਰਾ ਤੁਸੀਂ ਸਪੋਜ਼ਿੰਗਲੀ 100 ਗ੍ਰਾਮ ਭੁੰਨ ਲਿਆ ਹੈ, ਤੇ ਉਹਦੇ 'ਚ ਤੁਸੀਂ ਪਾਣੀ ਹੈ ਜੀ 5 ਗ੍ਰਾਮ ਨਿਸ਼ਾਦਰ, ਨਿਸ਼ਾਦਰ ਦਾ ਪਾਊਡਰ, ਇਹਨੂੰ ਤੁਸੀਂ ਮਿਕਸ ਕਰ ਲਓ। ਮਿਕਸ ਕਰਕੇ ਚਮਚ ਦਾ ਅੱਧਾ ਹਿੱਸਾ, ਕਰੀਬਨ 2.5 ਗ੍ਰਾਮ, ਤਿੰਨੋਂ ਵਾਰੀ ਤੁਸੀਂ ਖਾਣੇ ਤੋਂ ਬਾਅਦ ਖਾਣਾ। ਇਨ ਬਿਟਵੀਨ ਵੀ ਅਗਰ ਤੁਸੀਂ ਖਾਣਾ ਨਹੀਂ ਵੀ ਖਾ ਰਹੇ, 1 ਜਾਂ 2 ਵਾਰੀਆਂ ਨੂੰ ਗਰਮ ਪਾਣੀ ਨਾਲ ਤੁਸੀਂ ਲੈ ਸਕਦੇ ਹੋ। ਸੌਂਫ, ਇਸ ਤੋਂ ਇਲਾਵਾ ਦੂਜੀ ਚੀਜ਼ ਹੈ ਸੌਂਫ। ਸੌਂਫ ਰਾਤੀ ਸੌਣ ਲੱਗਿਆ ਲੈਣੀ, ਸਾਰਾ ਦਿਨ ਜੀਰਾ ਖਾਣਾ, ਜਦੋਂ ਸੌਣ ਲੱਗਣਾ ਵਾ ਤੇ 5 ਤੋਂ 10 ਗ੍ਰਾਮ ਤੁਸੀਂ ਜਿਹੜਾ ਵਾ ਉਹ ਸੌਂਫ ਲਓ। ਪਾਣੀ ਕੋਸ਼ਿਸ਼ ਕਰੋ ਦਿਨ 'ਚ ਘੱਟੋ ਘੱਟ 2 ਜਾਂ 3 ਵਾਰੀ ਗਰਮ ਜ਼ਰੂਰ ਪੀਓ, ਤੁਸੀਂ ਦੇਖੋਗੇ ਇਹਦੇ ਨਾਲ ਡਕਾਰਾਂ 'ਚ ਬਹੁਤ ਫਰਕ ਪਏਗਾ। ਜੀ ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ 559। ਭਾਜੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਹਾਂਜੀ, ਕੀ ਪੁੱਛਣਾ ਚਾਹੁੰਦੇ ਡਾਕਟਰ ਸਾਹਿਬ ਨੂੰ? ਭਾਜੀ ਥਾਇਰੋਇਡ ਦਾ ਦੱਸੋ ਕੁਛ ਇਲਾਜ, ਇਹਨਾਂ ਨੂੰ ਕਹੋ ਵਧੀਆ ਜਿਹਾ ਜਿਹੜਾ ਸੌਖਾ ਜਿਹਾ। ਜੀ ਸੌਖਾ ਜਿਹਾ ਮਤਲਬ ਜਿਹੜਾ ਕਿ ਆਪਣੇ ਇੱਧਰ ਅਵੇਲੇਬਲ ਹੋਣ ਚੀਜ਼ਾਂ ਕਰ ਸਕਦੇ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ, ਟੀਵੀ ਤੇ ਸੁਣੋ ਤੁਸੀਂ ਆਪਣਾ ਜਵਾਬ ਡਾਕਟਰ ਸਾਹਿਬ ਕੋਲੋਂ। ਡਾਕਟਰ ਸਾਹਿਬ, ਇਹ ਵੀ ਬਹੁਤ ਵੱਡੀ ਸਮੱਸਿਆ ਹੈ ਜੀ ਥਾਇਰੋਇਡ ਦੀ, ਸਾਡੇ ਤਕਰੀਬਨ ਉਮਰ ਵੀ ਕੋਈ ਨਹੀਂ ਦੇਖਦਾ, ਵੱਡੇ ਛੋਟੇ ਨੂੰ ਸਾਰਿਆਂ ਨੂੰ ਤਕਰੀਬਨ ਹੋ ਜਾਂਦੇ ਬੱਚੇ ਤੱਕ, ਅਤੇ ਕੀ ਇਹਦੇ ਕਾਰਨ ਪਹਿਲਾਂ ਦੱਸ ਦਿਓ ਅਤੇ ਫਿਰ ਆਪਾਂ ਬ੍ਰੇਕ 'ਤੇ ਵੀ ਜਾਣਾ ਅਤੇ ਇਲਾਜ ਦੱਸ ਦਿਓ।
जग्गी जी थायराइड दे केस च आयुर्वेद मानदा धातवाग्नि मानदे है, एलोपैथी मानदी है बेसल मेटाबॉलिक रेट घट गया वे, और चतुर बीज यवानी चंद्रशूर मेथी ते मंगरैल चार बीजा का कंबीनेशन थायराइड च बहुत लाभ करता है। TSH जनरली फर्स्ट मंथ यूजेज दे नाल ही जिहड़ा वे जिहड़ा कि वधिया हुंदा घटना शुरू हो जांदा, और T3 T4 जिहड़ा कि घटिया हुंदा वधना शुरू हो जांदा वे। जनरली पेशेंट्स मैनूं क्योंकि कहिंदे सी अक्सर US च कि चार सानूं इकट्ठे करने मिक्स करने मुश्किल है, इस करके एक कैप्सूल जिसका नाम है थायरो आर्मर वो US में अवेलेबल करवाते हुए ने, वो US ची ने, उसके चारों बीज ने नाल कचनार है नाल गुगुल है, वो सारा कंबीनेशन है कि तुसी अगर एल्ट्रोक्सिन थायरोनोम या नॉर्मल कोई भी एलोपैथिक दवाई ले रहे हो हौली हौली करके वो मिलीग्राम्स घटाते हुए आपू छड़ सकते हैं और थायरॉयड में जड़ तोड़ कर सकते। जी चलो साढ़ा मेरे ख्याल सवाल सुन लिया होगा, ब्रेक एक डॉक्टर साहब सुन लेनी पैनी है जरूर, तो ब्रेक तो बाद फिर असं तुहाडे नाल जुड़ांगे इस तरह गलबात करांगे। तो साढ़े दर्शक जिहड़े आ ब्रेक तो बाद साढ़े को समा हैगा हजे गलबात कर ली, कोई भी सवाल तुहाडे दिमाग दे विच हैगा सेहत नाल संबंधित डॉक्टर साहब नूं कर सकदे हो। जे हुण कई वारी फोन नहीं लगता जां वारी नहीं आउंदी छेती तां तुसीं डॉक्टर साहब दा नंबर जिहड़ा स्क्रीन ते आ गया उत्ते भी संपर्क कर सकदे हो। फिलहाल ब्रेक लैणी आ, देखदे रहो जस पंजाबी। साढ़े को थोड़ा समा हैगा, कालां काफ़ी आईयां भी सी ब्रेक दे विच कट गईयां, तो डॉक्टर साहब साढ़े नाल है डॉक्टर नवदीप शर्मा, उन्होंने फिर जुड़ते हैं तो फटाफट होर कुछ जानने की कोशिश करते हैं। डॉक्टर साहब कॉल 3-4 आईया सी लेकिन कट गई, एक कॉल हैगी साढ़े को हजे असी वो जरूर सुनते। हेलो जी सत श्रीकाल, तुसी आने रहो जी 818 एरिया कोड। सत श्रीकाल अंकल जी। जी सत श्रीकाल जी, कौन बोलते? मैं मनप्रीत बोल रही हूं। मनप्रीत जी कितने बोलते? असी मैं कैलिफोर्निया तो। हाँ जी हाँ जी, की डॉक्टर साहब नु सवाल करना चाहते? मैं कोलेस्ट्रोल बारे पूछना चाहनी कि जिदा थोड़ा थोड़ा हले स्टार्टिंग होया आ वाधा आ, तो ओदे लिए कोई है कोई एक की चीज दोबारा दस्यो? कोलेस्ट्रोल वाधा आ। कोलेस्ट्रोल? हां जी जी जी। अच्छा तो तुसी तुसी अपनी गल कर दो जे तुहाडे किसे घर दे विच? मैं अपनी गल करदी, मेरा जिदा वाधा आ। किन्नी एज तुहाडी? मेरी 28। अच्छा जी, मतलब हुण शुरू हो गया इन्नी जल्दी। चलो जी सुनो टीवी ते जरूर तुसी अपने सवाल दा जवाब। डॉक्टर साहब ये भी एक बड़ी वड्डी समस्या जी साडे विच। बिल्कुल जी बिल्कुल, और मनप्रीत जी बिल्कुल भी ना घबराओ, देखो विद इन फर्स्ट मंथ ही आयुर्वेद खास तौर पर कोलेस्ट्रोल से जनरली विद इन अ मंथ ही रिकवरी जी दे देता है। मैं तुम्हें भी रिक्वेस्ट करांगा कि थोड़ी जी तुम लिपिड प्रोफाइल करवाया है जो सा व्हाट्सएप नंबर है उपर तुम लिपिड प्रोफाइल भी अपना जरूर शेयर करो। राती सौ लगे हिसब कोल जरूर खाना है फ्लैक्सोल फ्लैक्सीड ऑयल जिन्हों आप कहने अपने नॉर्मल तेल 10% ऐड कर लेना है, और जिहड़ी मेडिकेशन की हुणे मैं गल कर रहा सी थायरो आर्मर जिहदे च चतुर बीज प्याज की मैं गल की है, चतुर बीज कोलेस्ट्रोल नूं बहुत जल्दी घटाता। मेरी टीम तुहानूं कॉल करेगी, इहदी डिटेल्स भी दे देगी, उहनूं तुसीं अपनी लाइफ च ऐड कर सकते हो। विद इन अ मंथ यू विल सी जिहड़ा कोलेस्ट्रोल है वो घटना शुरू हो जाएगा। 2-3 महीने खाओ, फिर सिर्फ लाइफ स्टाइल वधिया रखो, दैन कोई मेडिसिन नहीं रिक्वायर्ड होएगी जी। हैलो जी सत श्रीकाल, तुसीं ऑन एयर हो जी 559 एरिया कोड। जी सत श्रीकाल जी, ऑन एयर हो जी। हेलो हेलो जी, तुसी ऑन एयर हो, सत श्री अकाल। ये असल टीवी सुन रहे जी, टीवी दे आवाज़ थोड़ी जी लेट पहुँचती है 10-15 सैकेंड, इस करके चलो दोबारा आप कोशिश कर लेंगे। प्रोग्राम का समा भी तकरीबन खत्म होने वाली है जी, तो यह क्रिस्टल का तुसी इलाज तो दसता, एदा एदा स्टार्टिंग की है, मतलब कि कारण की ने? ਜਗੀ ਜੀ ਐਕਚੁਅਲੀ ਜਿਹੜੀ ਸਾਡੀ ਡਾਈਟ ਆ ਗਈ ਰੇਟ 'ਚ ਜਿਹੜੇ ਆਇਲਸ ਆਪਾਂ ਯੂਜ਼ ਕਰ ਰਹੇ ਹਾਂ, ਨੋ ਡਾਊਟ ਆਪਾਂ ਰਿਫਾਈਨਡ ਵੱਲ ਜਾ ਰਹੇ ਹਾਂ, ਲੇਕਿਨ ਅਨਲੱਕੀਲੀ ਹਰ ਰਿਫਾਈਨਡ 'ਚ ਕੋਈ ਨਾ ਕੋਈ ਕਮੀ ਹੈ। ਔਰ ਦੂਸਰਾ ਲਿਵਰ ਅੱਜ ਉਨਾ ਹੈਲਦੀ ਨਹੀਂ ਹੈ ਸਾਰਿਆਂ ਦਾ, ਔਰ ਇਹੀ ਰੀਜ਼ਨ ਹੈ ਕਿ ਸਭ ਤੋਂ ਵੱਧ ਜਿਹੜੀ ਚੀਜ਼ਾਂ ਵੱਧ ਰਹੀਆਂ ਦੇ ਆਰ ਟ੍ਰਾਈਗਲਿਸਰਾਈਡਸ। ਕੋਲੈਸਟਰੋਲ 'ਚ ਵੀ ਟ੍ਰਾਈਗਲਿਸਰਾਈਡ ਬਹੁਤ ਵੱਧਦੇ ਨੇ ਲੋਕਾਂ ਦੇ, ਕਿਉਂਕਿ ਟ੍ਰਾਈਗਲਿਸਰਾਈਡ ਡਿਪੈਂਡ ਕਰਦੇ ਨੇ ਸ਼ੂਗਰ ਦੇ ਉੱਪਰ, ਔਰ ਸਾਡੀ ਡਾਈਟ 'ਚ ਕਿਤੇ ਨਾ ਕਿਤੇ ਪੈਕਡ ਫੂਡਸ ਕੈਨਡ ਫੂਡਸ ਆਪਾਂ ਲੈ ਰਹੇ ਉਹਦੇ ਨਾਲ ਸ਼ੂਗਰ ਲੈਵਲਸ ਵੱਧਦੇ ਨੇ, ਲਿਵਰ ਉਹਨਾਂ ਹੈਲਦੀ ਹੁੰਦਾ ਨਹੀਂ, ਟ੍ਰਾਈਗਲਿਸਰਾਈਡ ਵੱਧ ਜਾਂਦੇ ਨੇ ਔਰ ਕੋਲੈਸਟ੍ਰੋਲ ਲੈਵਲ ਨੂੰ ਡਿਸਟਰਬ ਕਰਦੇ ਜੀ। ਸੋ ਧਿਆਨ ਰੱਖਣਾ ਚਾਹੀਦਾ। ਇੱਕ ਵਾਰ ਫਿਰ ਮੈਂ ਸਾਡੇ ਦਰਸ਼ਕਾਂ ਨੂੰ ਯਾਦ ਕਰਵਾ ਦਾਂ, ਕਾਲਾਂ ਕਾਫੀ ਆ ਰਹੀਆਂ ਸੀ ਵਿੱਚ ਕੱਟ ਵੀ ਗਈਆਂ। ਸੋ ਨੰਬਰ ਡਾਕਟਰ ਸਾਹਿਬ ਦਾ ਜਿਹੜਾ ਸਕਰੀਨ 'ਤੇ ਆ ਰਿਹਾ, ਤੁਸੀਂ ਉਹਦੇ 'ਤੇ ਕਾਲ ਕਰਕੇ ਟੋਲ ਫਰੀ ਡਾਕਟਰ ਸਾਹਿਬ ਨੰਬਰ ਮੈਂ ਬੋਲ ਦਿਓ, ਮੇਰੇ ਕੋਲ ਅੱਗੇ ਲਿਖਿਆ ਹੁੰਦਾ 1-888-6-24 ਜੀ ਤੁਹਾਨੂੰ 5925 ਜੀ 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 1-888-624-5925 ਇਹਦਾ ਮਤਲਬ ਯਾਦ ਅਸੀਂ ਮੇਰੀ ਠੀਕ ਹੈ ਹਜੇ ਕਾਫੀ ਦੇਰ ਪਹਿਲਾਂ ਤਾਂ ਦੇਖੋ ਨੰਬਰ ਪੜਿਆ ਸੀ, ਅੱਜ ਵੀ ਯਾਦ ਹੈ, ਮਤਲਬ ਹਜੇ ਠੀਕ ਹੈ, ਅਜੇ ਉਮਰ ਜ਼ਿਆਦਾ ਨਹੀਂ ਹੋਈ ਅਜੇ। ਅਤੇ ਚਲੋ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ, ਔਰ ਇਸੇ ਤਰ੍ਹਾਂ ਉਮੀਦ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਡੇ ਦਰਸ਼ਕਾਂ ਦੇ ਜਵਾਬ ਦਿੰਦੇ ਰਹੋਗੇ। ਬਿਲਕੁਲ ਜੱਗੀ ਜੀ ਜ਼ਰੂਰ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
डॉक्टर नवदीप शर्मा जी साढ़े नाल जुड़े सीगे। तुहाडा कोई भी सवाल होवे इन्हां नूं स्क्रीन ते नंबर आ रहा उत्थे तुसीं कॉल करके गल कर सकते हो जां फिर साढ़े कोलों भी नंबर लै सकते हो। डॉक्टर साहब का कोई नंबर चाहिए होवे जां फिर डॉक्टर साहब के ऑफिस के विचों तुहानूं कोई ना कोई कॉल भी कर लैंदा हुंदा। उम्मीद करदा जी अज्ज दी जानकारी जिहड़ी है बहुत वधिया लगी हो तुहानूं। कोई भी तुसीं जानकारी होर चाहुंदे हो जां जानकारी देनी चाहुंदे हो पूरी दुनिया के ईमेल करो jaggi@justbroadcasting.com जां फिर info@justbroadcasting.com। फेसबुक ट्विटर तो इलावा वट्सएप नंबर 718-784-0900 ये तुसी टैक्सट मैसेज कर दिओ। मेरा सैल नंबर एक बार मैं दस देवां, पहला कालर ने पूछा भी सीगा, मेरा सैल नंबर 209-450-3362 209-450-3362। कोई भी जानकारी, कोई भी ऐड, कोई भी प्रोग्राम वास्ते कॉल कर सकते हो। अखीर दे विच सब नूं प्यार भरी सति श्री अकाल, खुश रहो, खुश रखो, रब राखा, जीवे पंजाब, जीवे पंजाबी, नानक नाम चढ़दी कला, तेरे पाणी सरबत दा भला।